सदा एक रूपं सब लोग भूपं, सदा एक रूपं, सदा एक रूप जे रहिंदा, इक्को रूप रहिंदा उहदा, सच दा बदलदा नहीं रूप, चूड़ रूप बदलदा हुंदा, सच कोई रूप बदलदा अपना, वो तीर तलवार बनदा है, वो सच सच्चे रहिंदा, वो तीर तलवार दी गल हो रहा हो, सच तां सच्चे है, मूल रूप तां लोहा ही है, तलवार है चाहे तीर है, सच दी बने होने हथियार है। सभा लोग भूपंग, सभा लोग भूपंग, सारे लोग ने, जिन्ने लोग ने ना, जिन्ने भी लोग ने, ये 14 बंदे ने सभा करते इत्थे, 14 नहीं बने हुण, सारे लोगों का हुक्म चलता उहदा, कौन दयाल है जिहदा सारे लोगों का हुक्म उह दयाल है, जिहदा जिन्ने भी प्लैनेट ने, जिन्ना भी सृष्टि है, उहदे ते राज करन वाला दयाल है, उहदे ते सदा एक रूपं सब लोग भूपं, वो सदा हमेशा एक रूप च रहिंदा, सब लोगों का भूप है राजा, अजेयं अजायं, अजेयं वो नहीं जितया जा सकता, फिर जे वो नहीं जितया जा सकता तो यह किवें जितया जा सकता, ये तो ओहदा एजेंट है, ये गां होएगा, ये तो ओहदा बुलाया बोलदा, जे तार ओहदी है इहदी नहीं है, हथियार ओहदे मुकड़े, हथियार उत्थों लैके चलाउणे ने, फौज अमरीका की लड़दी है, हथियार अमरीका ने देने, जो उन्हां कोल हथियार है वधिया ने, फौज किवें हारजू, हां उन्हां कोल हथियार मुक जाण या घटिया होण, फिर फौज हार सकदी है, फिर भी फौज की हार नहीं, हार अमरीका की मनी जाऊगी, हर देश की मनी जाती है, फौज की नहीं मनी जाती, कौन आ रहा भाई पाकिस्तान हारिया, कौन आ रहा भी फलाना मुल्क हारिया, मुल्कदा ना बचूगा, हाजत राजे की बचनी है, हाजत परमेश्वर की बचनी है, या परमेश्वर के नाउ ते, सच के नाउ ते, जे कोई ओदा बंदा लड़दा है, लड़ा हो रहा है आप, ते हाजत फिर कि बचूगी, हाजत बंदे की नहीं बचती होंगी, जे साहब जाते मन जाते तो सच हार जाता, उ सच की हार जित सी, और कहा बंदे की हार जित सी, सच वास्ते लड़ते सी, आनंदपुर साहब की लड़ाई सच वास्ते लड़ी गई है, चमकौर साहब की लड़ाई सच वास्ते लड़ी गई है, मुक्तसर की लड़ाई सच वास्ते लड़ी गई है, सच वास्ते लड़ी गई है, उधर एक बार सच है, सच ना खड़े ने, वो माया ना खड़े ने, झूठ ना खड़े ने, वो सच्ची बाणी ना खड़े ने, आद सच नाल खड़े ने, की धड़ा की है, सच धड़ा, जब धड़ा ही साडा सच है, सच दे धड़ा खड़ा, एक पास सच दा धड़ा, एक पास झूठ दा धड़ा, दूए पास सच हारदा या सच जितदा, बस ता संभा जा कहिंदा मैं जित्या सच जित्या, तू हारिया तो झूठ हारिया, संसारी हार जित दी गल ना कर, यह दुनिया की हार जित, दुनिया की निगाह की हार जित है, असल जित मेरी हुई है, तू हारे हैं वचन, असि नहीं हारे, इस करके तू आ नंगे पैरी साढ़े को, अधिकार जाइए तेरे को, पर अंग्रेज ने मनिया से भी हाँ मैं हारे, गलती हुई है, फरमान भी जारी किया गलती हुई है, कोई कुछ नहीं कह सकता इन्हों जिथे मर्जी फिर सच की कदे हार नहीं हुई अज तक, सच हमेशा जिद है, झूठ हमेशा हारद, हम देख लिया अड़े झूठे तो इन्हें लक बन गए, इन्हों का की हाल होंगे, अजयम अजायम, इन्हों पता नहीं सी असल दे विच भी सच पैदा हो गया, हालांकि 96 की किताब च मैं लिख दिता सी, 96 दे विच जदों 99 दे विचार आ ना उदों लिख दिता सी वी इह हुण दुनिया भुलेखा ना करे,
ਝੂਠਣਾ ਝੂਠ ਲੜਦਾ ਰਿਹਾ, ਰਿਜ਼ਲਟ ਕੋਈ ਨਹੀਂ ਨਿਕਲਿਆ। ਜਦ ਸੱਚ ਪ੍ਰਗਟ ਹੁੰਦਾ ਫਿਰ ਝੂਠ ਨਹੀਂ ਖੜਦਾ ਹੁੰਦਾ, ਝੂਠ ਸੱਚ ਦੇ ਮੁਕਾਬਲੇ ਚ ਮੈਦਾਨ ਚ ਆਉਂਦਾ ਹੀ ਨਹੀਂ ਹੁੰਦਾ। ਜੇ ਝੂਠ ਮੁਕਾਬਲੇ ਚ ਆ ਜਾ ਹਮੇਸ਼ਾ ਵਾਸਤੇ ਖਤਮ ਹੋ ਜਾਂਦਾ, ਝੂਠ ਚੁੱਪ ਕਰ ਜਾਂਦਾ ਹੁੰਦਾ, ਸੱਚ ਨਾਲ ਨਹੀਂ ਲੜਦਾ ਹੁੰਦਾ। ਝੂਠ ਹਿੰਦੂ ਮਤ ਨਹੀਂ ਲੜੀ ਹੈ, ਭਗਤਾਂ ਨਾਲ ਮੁਕਾਬਲੇ ਜਾ ਕੇ ਹਿੰਦੂ ਮਤ ਲੜੀ ਨਹੀਂ ਹੈ। ਗੁਰਮਤਿ ਦੇ ਖਿਲਾਫ਼ ਕੋਈ ਗ੍ਰੰਥ ਨਹੀਂ ਲਿਖਿਆ ਗਿਆ, ਗੁਰੂ ਗ੍ਰੰਥ ਸਾਹਿਬ ਦੇ ਖਿਲਾਫ਼ ਕੋਈ ਗ੍ਰੰਥ ਨਹੀਂ ਲਿਖਿਆ ਗਿਆ। ਹਾਂ, ਕੱਚੀ ਬਾਣੀ ਲਿਖੀ ਗਈ ਹੈ ਨਾਨਕ ਦੇ ਨਾਂ ਤੇ, ਇਹ ਹੁੰਦਾ ਹੁੰਦਾ ਬਲੈਕਮੇਲਿੰਗ, ਇਹ ਹੁੰਦੀ ਹੁੰਦੀ ਹੈ। ਬਾਣੀ ਕੱਚੀ ਲਿਖ ਦਿਓ, ਉਹ ਨਾਨਕ ਦੀ ਸਮਝ ਕੇ ਵਾ ਕੱਚੇ ਉਤਾਰ ਦਿਓ ਇਹਨਾਂ ਨੂੰ, ਇਹ ਹੁੰਦਾ ਹੁੰਦਾ। ਸੱਚ ਪ੍ਰਗਟ ਹੋਣ ਵਾਲਾ ਹੋਇਆ ਹੀ ਹੋਇਆ, ਉਹਦਾ ਝੂਠਣਾ ਵੀ ਸਰ ਚੱਕਿਆ। ਅਸਲ ਜੇ ਸਰ ਨਾ ਚੱਕੇ ਝੂਠ, ਤਲਵਾਰ ਦੀ ਧਾਰ ਫਿਰ ਪਰਖ ਵੀ ਕਿਵੇਂ ਹੋਵੇ? ਤਲਵਾਰ ਦੀ ਵੀ ਧਾਰ ਪਰਖ ਨਹੀਂ ਹੁੰਦੀ ਹੈ, ਸਾਰਾ ਪ੍ਰੋਗਰਾਮ ਉਹਦਾ ਹੀ ਹੈ। ਹਾਂਜੀ, ਅਜੇਯੰ ਅਜਾਇੰ ਅਜੇਯੰ ਅਜਾਇੰ ਅਜਾਇੰ ਅਜਿਹਾ ਗਾ ਜਿੱਤਿਆ ਨਹੀਂ ਜਾ ਸਕਦਾ, ਸੱਚ ਨਹੀਂ ਜਿੱਤਿਆ ਜਾ ਸਕਦਾ, ਸੱਚ ਨੂੰ ਕੌਣ ਜਿੱਤ ਲੂ? ਅਜਾਇੰ ਸੱਚ ਅਜਾਇਆ ਹੈ, ਨਹੀਂ ਜਿੱਤਿਆ ਜਾ ਸਕਦਾ। ਔਰ ਇਹ ਜਨਮ ਨਹੀਂ ਲੈਂਦਾ ਹੈ, ਸੱਚ ਜਿਹੜਾ ਹੈ ਹਮੇਸ਼ਾ ਹੀ ਰਹਿੰਦਾ ਹੈ, ਤਾਂ ਪ੍ਰਗਟ ਹੁੰਦਾ ਹੁੰਦਾ। ਸਰਨੀਯੰ ਸਹਾਇੰ ਔਰ ਸਹਾਇਤਾ ਕਿਹਦੀ ਕਰਦਾ? ਸੱਚ ਜਿਹੜੇ ਇਹਦੀ ਸਰਨ ਚਲੇ ਜਾਂਦਾ ਨੇ, ਸਹਾਇਤਾ ਉਹਦੀ ਉਹ ਕਰਦਾ। ਮਦਦ ਕਿਹਦੇ ਖੜਾ ਆਉਂਦਾ? ਸੱਚ ਕਿਹਦੀ ਮਦਦ ਤੇ ਆਉਂਦਾ? ਜਿਹੜਾ ਸਰਨ ਸੱਚ ਦੀ ਪੈ ਜਾਂਦਾ, ਉਹਦੀ ਸਹਾਇਤਾ ਤੇ ਸੱਚ ਖੜਾ ਹੋ ਜਾਂਦਾ ਆ ਕੇ। ਜਿਹਦਾ ਲੱਕ ਝੂਠ ਦੇ ਬੰਨਿਆ ਹੁੰਦਾ ਨਾ, ਉਹਦੀ ਸਹਾਇਤਾ ਨਹੀਂ ਕਰਦਾ, ਉਹਦੀ ਨਹੀਂ ਕਰਦਾ ਸਹਾਇਤਾ। ਜਿਹਦਾ ਪੋਥੀ ਤੇ ਲੱਕ ਬੰਨਿਆ ਹੁੰਦਾ, ਕਮਰਬੰਦ ਪੋਥੀ, ਜਖਮੀਰ ਕਹਿੰਦਾ ਕਮਰਬੰਦ ਪੋਥੀ, ਪੋਥੀ ਤੇ ਕਮਰ ਬੰਨ ਲਈ ਮੈਂ, ਕਮਰ ਕਥਾ ਕਰ ਲਿਆ ਵੀ ਇਹਦੇ ਤੇ ਪਹਿਰਾ ਦੇਣ। ਜਿਹੜਾ ਗੁਰਮਤ ਤੇ ਲੱਕ ਬੰਨ ਲਵੇ, ਗੁਰਮਤ ਤੇ ਸੱਚ ਨਾਲ ਖੜ ਜਾਵੇ, ਉਹਦੀ ਮਦਦ ਤੇ ਸੱਚ ਕਰਦਾ ਹੁੰਦਾ। ਹਾਂਜੀ, ਤਪੇ ਖੱਗ ਪਾਣ ਮਹਾਂ ਲੋਕ ਦਾਨ, ਤਪੇ ਖੱਗ ਪਾਣ, ਇੱਕ ਪਾਸੇ ਤਾਂ ਜਿਹੜੀ ਗਿਆਨ ਖੜ ਗਿਆ ਗੁਰਮਤ ਦੀ ਰੂਪੀ ਗਿਆਨ ਖੜਗ, ਤਪੇ ਖੱਗ ਪਾਣ, ਇਹਦਾ ਸੇਕ ਮਾਰਦਾ, ਦੂਰ ਦੂਰ ਤੱਕ ਸੇਕ ਮਾਰਦਾ ਹੁੰਦਾ ਇਹਦਾ ਤਪੇ, ਇਹਦਾ ਸੇਕ ਆਉਣ ਲੱਗ ਜਾਂਦਾ ਬਹੁਤ, ਕਿਉਂਕਿ ਗੱਲਾਂ ਐਸੀਆਂ ਹੁੰਦੀਆਂ ਨੇ ਬੁਰੀਆਂ ਲੱਗਦੀਆਂ ਨੇ, ਬੁਰੀ ਗੱਲ ਦਾ ਸੇਕ ਇਹ ਹੁੰਦਾ, ਜਿਹਨਾਂ ਨੂੰ ਬੁਰੀ ਲੱਗਦੀ ਉਹਨਾਂ ਨੂੰ ਸੇਕ ਆਉਂਦਾ ਇਹਦਾ, ਜਿਹਨੂੰ ਸੱਚ ਬੁਰਾ ਲੱਗਦਾ ਨਾ ਉਹ ਵੀ ਸੇਕ ਇਹ ਹੈ, ਸੇਕ ਆਉਂਦਾ ਉਹ ਅਸਲ ਤਾਂ ਬੁਰੀ ਲੱਗਦੀ ਹੈ ਉਹਨਾਂ ਨੂੰ, ਝੂਠਿਆਂ ਨੂੰ ਸੇਕ ਮਾਰਨ ਲੱਗ ਜਾਂਦਾ ਵੀ ਹੁਣ ਹੋਊ ਕੀ, ਇਹਦਾ ਦਿਨ ਪਰ ਦਿਨ ਗਰਕ ਵਧੀਆ ਹੋ ਜਾਂਦੀ ਹੈ ਬਿਮਾਰੀ, ਇਹਦਾ ਹੁਣ ਬਣੂ ਕਿੱਥੇ, ਖੜੂ ਕਿੱਥੇ ਜਾ ਕੇ ਗੱਲ, ਉਹਨਾਂ ਨੂੰ ਚਿੰਤਾ ਲੱਗ ਜਾਂਦੀ ਹੈ ਇਸ ਗੱਲ ਦੀ, ਉਹ ਚਿੰਤਾ ਸੇਕ ਕਰਕੇ ਹੀ ਚਿੰਤਾ ਲੱਗਦੀ ਹੈ। ਤਪਾ ਖੱਗ ਪਾਣੰਗ, ਜਦੋਂ ਇਹ ਖੜਕਦੀ ਜਿਹੜੀ ਹੈ ਨਾ ਪਾਣ ਰੋਜ਼, ਇਹਦੀ ਧਾਰ ਤਾਂ ਵਰਦੀ ਹੋਣੀ, ਰੋਜ਼ ਪਾਣ ਨਵੀਂ ਆਉਂਦੀ ਯਾਰ ਸਾਹਿਬ ਮੇਰਾ ਨੀਤ ਨਵਾਂ, ਨਵੀਆਂ ਗੱਲਾਂ ਰੋਜ਼ ਆਉਂਦੀਆਂ ਨੇ, ਇੱਕ ਤੇ ਇੱਕ ਚੜ੍ਹਤ ਫਿਕਰ ਪੈ ਜਾਂਦਾ, ਇਹ ਕੀ ਹੋਣ ਲੱਗ ਗਿਆ, ਇਹ ਕੀ ਹੋਣ ਲੱਗ ਗਿਆ, ਇਹ ਤਾਂ ਹੋਰੇ ਕੁਛ ਹੋ ਗਿਆ, ਰੋਜ਼ ਪਾਣੀ ਦੋ ਮਿੰਟ ਚੜ੍ਹੇ ਜਾਂਦਾ, ਉਤਰਦਾ ਤਾਂ ਹੈ ਉਹ ਨੀ, ਫਲੱਡ ਕਿਹਾ ਜਾ, ਫਲੱਡ ਆਉਂਦਾ ਦੋ ਚਾਰ ਦਿਨ ਬਾਅਦ ਪਾਣੀ ਉਤਰਨ ਲੱਗ ਜਾਂਦਾ, ਇਹ ਚੰਗਾ ਫਲੱਡ ਹੈ ਰੋਜ਼ ਚੜ੍ਹ ਜਾਂਦਾ, ਇਹ ਕੀ ਕਰੂਗਾ, ਡੁਬੋ ਸਾਰਿਆਂ ਨੂੰ ਮਾਰੂਗਾ, ਇਹ ਵਹਾਂ ਪੜ ਲਿਓ ਆ ਕੀ ਹੈ, ਇਹ ਕਿਉਂ ਹੋ ਰਿਹਾ ਹੈ ਜਾ, ਇਹ ਤਪਾ ਖੱਗ ਪਾਣ ਮਹਾਂ ਲੋਕ ਦਾਨ, ਪਰ ਹੈ ਕੀ ਕਰਦੀ ਕੀ ਹੈ, ਮਹਾਂਦਾਨ ਕਰਦੀ ਹੈ ਪਬਲਿਕ ਨੂੰ, ਪਬਲਿਕ ਨੂੰ ਦਾਨ ਦੇ ਰਹੀ ਹੈ, ਲੋਕਾਂ ਵਾਸਤੇ ਤਾਂ ਮਹਾਂਦਾਨ ਹੈ ਪਬਲਿਕ ਵਾਸਤੇ, ਪਰ ਜਿਹੜੇ ਸਾਖਤ ਨੇ ਨਾ, ਜਿਨ੍ਹਾਂ ਨੇ ਧਰਮ ਨੂੰ ਧੰਦਾ ਬਣਾਇਆ ਹੋਇਆ, ਉਹਨਾਂ ਵਾਸਤੇ ਸੇਕ ਹੈ,
ਸੇਕ ਉਹਨਾਂ ਨੂੰ ਲੱਗਣਾ ਜਿਹਨਾਂ ਨੇ ਤੁਹਾਨੂੰ ਧੱਦਾ ਬਣਾਇਆ ਹੋਇਆ ਜਾਂ ਬਣਾ ਕੇ ਰੱਖਿਆ ਸੀ ਜਾਂ ਬਣਾਉਣਾ ਚਾਹੁੰਦੇ ਨੇ ਉਹਨਾਂ ਨੂੰ ਲੱਗਣਾ ਸੇਕ। ਆਮ ਪਬਲਿਕ ਨੂੰ ਸੇਕ ਨਹੀਂ ਲੱਗਦਾ ਹੁੰਦਾ। ਆਮ ਪਬਲਿਕ ਨੂੰ ਤਾਂ ਛੁਟਕਾਰਾ ਮਿਲਦਾ, ਰਾਹਤ ਮਿਲਦੀ ਹੈ ਤੋਂ। ਆਮ ਪਬਲਿਕ ਨੂੰ ਤਾਂ ਡਰਾ ਕੇ ਲੁੱਟਦੇ ਨੇ ਇਹ, ਵਹਿਮਾਂ ਭਰਮਾਂ ਚ ਪਾ ਕੇ, ਕੋਈ ਅਗਰਾਹ ਦਸ਼ਾ ਦੇ ਚੱਕਰ ਚ ਪਾ ਕੇ, ਜੋਤਸ਼ੀ ਕੋਈ ਕਿਵੇਂ, ਸੰਤ ਆਪਣੇ ਆਪਣੇ ਤਰੀਕੇ ਨਾਲ। ਇੱਥੇ ਹੁਕਮ ਦਾ ਪ੍ਰਚਾਰ ਹੈ, ਹੁਕਮ ਦੇ ਬਿਨਾਂ ਕੁਛ ਹੁੰਦਾ ਹੀ ਨਹੀਂ। ਪਰਵਾਹ ਨਾ ਕਰੋ, ਉਹ ਸਾਰਿਆਂ ਦੇ ਦੁਕਾਨਦਾਰੀਆਂ ਨੂੰ ਫਰਕ ਪੈਂਦਾ। ਆਮ ਲੋਕਾਂ ਦਾ ਹੌਸਲਾ ਵੱਧ ਜਾਂਦਾ, ਪੈਕਾ ਹੁਕੋ ਦੇ ਇਤਨਾ ਨਾ ਪੈਮਾਨ ਤਾਣ, ਤਾਂ ਪ੍ਰਚਾਰ ਜਦ ਹੋਣ ਲੱਗ ਗਿਆ, ਆਮ ਲੋਕਾਂ ਨੂੰ ਰਾਹਤ ਮਿਲਦੀ ਹੈ ਸਭ ਨੂੰ। ਬਾਕੀ ਹੋਰ ਹੈਗੇ ਨੇ, ਤਰਖੀਲ ਵੀ ਹੈਗੇ ਨੇ, ਕਮਿਊਨਿਸਟ ਵੀ ਹੈਗੇ ਨੇ, ਪਹਿਲਾਂ ਹੀ ਨਾਲ ਨੇ, ਅਗਿਆਨੀ ਸੀ ਪਰ ਉਹ ਆਖੜਦੇ ਨੇ ਨਾਲ ਵਿੱਚ। ਆਪ ਖਲੋ ਆ ਉਹਨਾਂ ਦੇ ਥਰੂ ਆਖੜਦਾ ਆਪ ਵਿੱਚ। ਉਹ ਜਿਹੜੇ ਨਹੀਂ ਮੰਨਦੇ ਧਰਮ ਨੂੰ, ਉਹ ਸਭਾ ਆ ਜਾਂਦੇ ਨੇ ਵਿੱਚ, ਉਹ ਕਹਿੰਦੇ ਹਾਂ ਬਈ ਆਹ ਠੀਕ ਹੈ, ਇਹਦੇ ਨਾਲ ਕਰੋ ਗੱਲ, ਹੁਣ ਠੀਕ ਹੈ। ਉਹਨਾਂ ਦੇ ਮਤਲਬ ਦੀ ਗੱਲ ਹੈ ਅਸਲ ਚ, ਜਿਹਨਾਂ ਨੂੰ ਧਰਮ ਤੋਂ ਬਾਹਰ ਕੱਢਿਆ ਹੋਇਆ ਨਾ ਲੋਕਾਂ ਨੇ, ਧਰਮ ਦੇ ਵਿਰੋਧੀ ਕਿਹਾ ਹੋਇਆ, ਉਹਨਾਂ ਨੇ ਇਹ ਧਰਮ ਨੂੰ ਮੰਨ ਕੇ ਨਾ, ਅਸਲ ਚ ਉਹਨਾਂ ਦੇ ਧਰਮ ਦੇ ਵਿਰੋਧੀ ਨੇ, ਧਰਮ ਦੇ ਵਿਰੋਧੀ ਨੀ ਖੜੋ, ਅਸਲੀ ਧਰਮ ਦੇ ਵਿਰੋਧੀ ਨੀ, ਨਕਲੀ ਦੇ ਵਿਰੋਧੀ ਨੇ ਉਹ। ਅਸਲ ਦਾ ਉਹਨਾਂ ਨੂੰ ਪਤਾ ਨੀ ਸੀ, ਜਾਂ ਅਸਲ ਦਾ ਪਤਾ ਲੱਗਣਾ ਉਹਨਾਂ ਨੇ ਗੱਲ ਪੈ ਜਾਣਾ ਇਹਨਾਂ ਦੇ, ਔਰ ਜੋਸ਼ੀਆਂ ਦੇ ਮਗਰ ਪੈ ਨੀ ਸੀ ਉਹ, ਕਿਉਂਕਿ ਉਹਨਾਂ ਨੇ ਕੀ ਲੈਣਾ ਸੀ, ਪਬਲਿਕ ਵਾਸਤੇ ਪਏ ਨੇ ਉਹ, ਪਬਲਿਕ ਨੂੰ ਲੁੱਟਦੇ ਹੋ, ਪਬਲਿਕ ਦਾ ਦਰਦ ਹੈ ਉਹਨਾਂ ਨੂੰ, ਇਹੀ ਗੁਰਮਗੁਰੂ ਦਾ ਪਬਲਿਕ ਦਾ ਦਰਦ, ਤੇ ਦਰਦ ਦੋਹਾਂ ਦੇ ਇੱਕ ਮਿਲ ਗਏ ਨਾ ਦੋਹਾਂ ਦੇ, ਉਹਨਾਂ ਦਾ ਦਰਦ ਗੁਰਮੁਖ ਦਾ ਦਰਦ ਇੱਕ ਹੁੰਦਾ। ਉਹ ਧਰਮ ਨੂੰ ਤਾਂ ਨਫ਼ਰਤ ਕਰਦੇ ਨੇ, ਇਹ ਧਰਮ ਲੋਕ ਹੁੰਦੇ ਨੇ ਜਿਹੜੇ ਲੁੱਟਣ ਵਾਲੇ, ਤਾਂ ਉਹ ਧਰਮ ਨੂੰ ਨਫ਼ਰਤ ਕਰਨ ਲੱਗ ਜਾਂਦੇ ਨੇ। ਜਦ ਉਹਨਾਂ ਨੂੰ ਪਤਾ ਲੱਗਦਾ ਵੀ ਇਹਦਾ ਧਰਮ ਖੜਿਆ ਨੀ, ਫੇਰ ਤਕੜੇ ਹੋ ਕੇ ਪੈ ਜਾਂਦੇ ਨੇ ਇਹਨੂੰ ਸਿੱਧੇ ਹੀ। ਹਾਂਜੀ, ਭਵਿੱਖਿਅੰ ਭਵੇਂ ਨਮੋ ਨਿਜੁਰੇਂ, ਭਵਿੱਖਿਅੰ ਭਵੇਂ, ਭਵਿੱਖ ਵੀ ਤੂੰ ਹੈ, ਭਵਿੱਖ ਕੀ ਹੈ, ਭਵਿੱਖ ਹੁਕਮ ਹੈ, ਭਵਿੱਖ ਵੀ ਤੂੰ ਹੀ ਹੁਕਮ ਹੈ, ਭਵਿੱਖ ਵੀ ਤੇਰੀ ਮਰਜ਼ੀ ਅਨੁਸਾਰ ਹੈ, ਵਰਤਮਾਨ ਵੀ ਤੇਰੀ ਮਰਜ਼ੀ ਅਨੁਸਾਰ ਹੈ, ਵਰਤਮਾਨ ਚ ਵੀ ਤੇਰੀ ਮਰਜ਼ੀ ਹੈ, ਭਵਿੱਖ ਚ ਵੀ ਤੇਰੀ ਮਰਜ਼ੀ ਹੈ, ਜੋ ਤੇ ਹੋਊਗੀ ਉਹ ਵੀ ਤੇਰੀ ਮਰਜ਼ੀ ਸੀ, ਜੋ ਬੀਤ ਗਿਆ ਉਹ ਵੀ ਤੇਰੀ ਮਰਜ਼ੀ ਨਾਲ ਬੀਤਿਆ, ਚੱਲ ਰਿਹਾ ਉਹ ਵੀ ਤੇਰੀ ਮਰਜ਼ੀ ਚੱਲਣੀ ਹੈ, ਭਵਿੱਖ ਵੀ ਤੇਰੀ ਮਰਜ਼ੀ ਹੋ ਚੱਲਣੀ ਹੈ, ਮਰਜ਼ੀ ਹੋਰ ਕਿਸੇ ਦੀ ਨੀ ਚੱਲਣੀ, ਪਰਮੇਸ਼ਰ ਦੀ ਮਰਜ਼ੀ ਚੱਲਣੀ ਹੈ, ਕਿਸੇ ਦੀ ਨੀ ਚੱਲਣੀ, ਜੋ ਕੋਈ ਕਿੰਨਾ ਹੀ ਲਾ ਲਵੇ। ਨਮੋ ਨਿਰਜੁਰੇਮ, ਨਮੋ ਨਿਰਜੁਰੇਮ, ਨਿਰਜੁਰੇਮ ਨਹੀਂ ਜੁੜਦਾ ਕਿਸੇ ਨਾਲ, ਇੱਕ ਜਿਹੜਾ ਹੁੰਦਾ ਨਾ, ਇੱਕੋ ਰਹਿੰਦਾ ਹੈ, ਜੇ ਦੂਏ ਨਾਲ ਜੁੜ ਜਾਵੇ ਤਾਂ ਇੱਕ ਨਹੀਂ ਰਹਿ ਸਕਦਾ, ਜੇ ਹੋਰ ਕਿਸੇ ਨਾਲ ਜੁੜਿਆ ਇੱਕ ਤਾਂ ਰਿਹਾ ਹੀ ਨਾ ਫਿਰ, ਉਹ ਨਿਰਜੁਰੇਮ ਇੱਕ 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 ਲੱਖ ਵੀ ਇਕੱਠਾ ਹੋ ਜਾਏ ਇਕੱਲਾ ਇਕੱਲਾ ਹੀ ਰਹੂ, ਇੱਕ ਇੱਕ ਅੱਡ ਅੱਡ ਜੁੜਿਆ ਹੋਇਆ ਵੀ ਜੁੜਿਆ ਹੋਇਆ ਨਹੀਂ ਹੈ, ਵਿਚਾਰਧਾਰਾ ਇੱਕ ਹੈ, ਨਿਰਜੁਰੇਮ ਜੁੜਨ ਦੀ ਲੋੜ ਨਹੀਂ ਹੈ, ਅੰਤਰ ਆਤਮੇ ਜੁੜੇ ਹੋਏ ਨੇ, ਆਤਮਾ ਨਹੀਂ ਜੁੜਦੀ ਹੁੰਦੀ, ਆਤਮਾ ਅੰਤਰ ਆਤਮਾ ਜੁੜਦੀ ਹੈ, ਵਿਚਾਰਧਾਰਾ ਜੁੜਦੀ ਹੈ, ਆਤਮਾ ਨਾਲ ਆਤਮਾ ਜੁੜ ਨਹੀਂ ਸਕਦੀ ਕਦੇ ਵੀ, ਆਤਮਾ ਨਾਲ ਆਤਮਾ ਅੱਡੇ ਰਹਿੰਦੀ। ਧਰਤੀ ਹੈ, ਕਿੰਨੇ ਆਈਟਮ ਨੇ ਧਰਤੀ ਦੇ ਵਿੱਚ, ਮਿੱਟੀ ਦੇ ਇਕੱਲਾ ਇਕੱਲਾ ਆਈਟਮ ਵੱਖਰਾ ਵੱਖਰਾ ਪਿਆ, ਜਾਂ ਮਰਜ਼ੀ ਐਡ ਕਰ ਲਓ, ਜੁੜੇ ਹੋਏ ਵੀ ਨੇ ਜੁੜੇ ਹੋਏ ਫਿਰ ਵੀ ਨੀ, ਜੁੜੇ ਹੋਏ ਹੁੰਦੇ ਹੋਏ ਵੀ ਜੁੜੇ ਹੋਏ ਨੀ, ਐਟਮ ਤੇ ਆ ਕੇ ਯੂਨਿਟੀ ਬਣਦੀ ਹੈ ਮੈਟਰ ਦੀ, ਛੋਟਾ ਤੋਂ ਛੋਟਾ ਜਿਹੜਾ ਹਿੱਸਾ ਹੈ ਮੈਟਰ ਦਾ, ਅਣੂ ਹੈ, ਅਣੂ ਐਟਮ, ਛੋਟਾ ਤੋਂ ਛੋਟਾ ਪਾਰਟ ਹੈ ਜਿਹੜਾ, ਉਹਨੂੰ ਐਟਮ ਕਹਿੰਦੇ ਨੇ, ਉਹ ਅੱਡ ਪਿਆ ਜਿਉਂਦਾ ਤਿਉਂ ਪਿਆ, ਭਾਵੇਂ ਇਕੱਠੀ ਜਾਂਦੀ ਦਾ ਜਦ ਮਰਜ਼ੀ ਅੱਡ ਕਰ ਲਓ ਵੱਖਰਾ ਪਿਆ, ਦੋ ਐਟਮ ਇਕੱਠੇ ਨੇ, ਦੋ ਨੇ ਉਹ ਲੱਗਿਆ ਪਿਆ ਨਾਲ ਉਹਦੇ, ਪਰ ਜੁੜਿਆ ਹੋਇਆ ਨਹੀਂ,
ਹੈ ਸੱਚਖੰਡ ਦੇ ਵਿੱਚ ਕਿੰਨੀ ਆਬਾਦੀ ਹੈ? ਇਕੱਲੇ ਇਕੱਲੇ ਨੇ ਸਭ ਇਕੱਠੇ ਵੀ ਹੈ, ਇਕੱਠੇ ਵੀ ਨੇ, ਵਿਚਾਰਧਾਰਾ ਇੱਕ ਹੈ, ਪਬਲਿਕ ਬੈਠੀ ਹੈ ਪਾਰਲੀਮੈਂਟ ਦੇ ਵਿੱਚ ਜਾਂ ਕੋਈ ਦੀਵਾਨ ਚ ਬੈਠੇ ਨੇ, ਲੱਖ ਆਦਮੀ, ਕਰੋੜ ਆਦਮੀ, ਹਜ਼ਾਰ ਕਰੋੜ ਆਦਮੀ, ਸਾਰੇ ਇਕੱਲੇ ਇਕੱਲੇ ਬੈਠੇ ਨੇ। ਠੀਕ ਹੈ ਇਕੱਠੇ ਬੈਠੇ ਨੇ ਪਰ ਮਿਲੇ ਹੋਏ ਤਾਂ ਨਹੀਂ ਆਪਸ ਵਿੱਚ ਹੀ। ਏਦਾਂ ਹੀ ਆਬਾਦੀ ਹੈ। ਨਿਰਜੁਰੇਗ ਦਾ ਮਤਲਬ ਇਹ ਹੈ, ਇੱਕ ਜਿਹੜਾ ਹੁੰਦਾ ਨਿਰਜੁਰੇਗ ਹੁੰਦਾ, ਅੱਧਾ ਨਹੀਂ ਹੁੰਦਾ ਨਿਰਜੁਰੇਗ, ਅੱਧਾ ਫਿਰ ਮਾਇਆ ਨਾਲ ਜੁੜ ਜਾਂਦਾ ਹੈ। ਇੱਕ ਨਹੀਂ ਕਿਸੇ ਨਾਲ ਜੁੜਦਾ, ਇੱਕ ਤੋਂ ਡਿਵਾਈਡ ਹੋ ਕੇ ਜੁੜੂਗਾ ਜਾਂ ਜੁੜੂਗਾ, ਇੱਕ ਵਕਾਰ ਨਾਲ ਨਹੀਂ ਜੁੜਦਾ ਕਿਸੇ ਨਾਲ, ਮੋਹ ਨਾਲ ਵੀ ਨਹੀਂ ਜੁੜਦਾ, ਲੋਭ ਨਾਲ ਵੀ ਨਹੀਂ ਜੁੜਦਾ, ਕਿਸੇ ਚੀਜ਼ ਨਾਲ ਵੀ ਨਹੀਂ ਜੁੜਦਾ, ਸਾਬਤ ਅੱਧਾ ਜਾਂ ਜੁੜਦਾ ਹੈ ਵਕਾਰ ਨਾਲ ਕਿਸੇ ਨਾਲ, ਫਿਰ ਸਾਬਤ ਰਹਿੰਦਾ ਨਹੀਂ, ਫਿਰ ਡਿਵਾਈਡ ਹੋ ਜਾਂਦਾ। ਬਸ ਆਹੀ ਨੁਕਸ ਹੈ। ਜੇ ਜੁੜਦਾ, ਜੁੜਦਾ ਕੀ ਹੈ? ਧਿਆਨ। ਜੁੜਦਾ ਇਹਦਾ ਕੀ ਹੈ? ਜੁੜਦਾ ਇਹਦਾ ਕੁਛ ਨਹੀਂ ਹੈ, ਧਿਆਨ ਜੁੜਦਾ ਹੈ। ਜਿਹਦਾ ਧਿਆਨ ਬਾਹਰ ਜੁੜਦਾ ਫਿਰ ਆਪਣੇ ਆਪ ਨਾਲ ਜੁੜਿਆ ਨਹੀਂ ਰਹਿੰਦਾ, ਫਿਰ ਆਪਣੇ ਮੂਲ ਨਾਲ ਨਹੀਂ ਜੁੜਿਆ ਰਹਿੰਦਾ, ਬਸ ਤਾਂ ਦੋ ਮੰਨਿਆ ਜਾਂਦਾ। ਹੁਣ ਸਰੀਰ ਨਾਲ ਜੁੜਿਆ ਹੋਇਆ ਤਾਂ ਦੋ ਹੈ, ਧਿਆਨ ਸਰੀਰ ਚ, ਆਪਣੇ ਮੂਲ ਨਾਲ ਜੁੜਿਆ ਹੋਇਆ ਨਹੀਂ। ਮੂਲ ਦੀ ਪਛਾਣ ਨਹੀਂ ਹੈ, ਸਰੀਰ ਦੀ ਪਛਾਣ ਹੈ, ਸਰੀਰ ਆਪਣੇ ਦੀ ਪਛਾਣ ਹੈ, ਸਰੀਰ ਦੀ ਭੁੱਖ ਦਾ ਖਿਆਲ ਹੈ, ਸਰੀਰ ਦੀ ਪਿਆਸ ਦਾ ਖਿਆਲ ਹੈ, ਸਰੀਰ ਦੀ ਗਰਮੀ ਸਰਦੀ ਦਾ ਖਿਆਲ ਹੈ, ਸਰੀਰ ਦੇ ਦੁੱਖ ਤਕਲੀਫ ਦਾ ਖਿਆਲ ਹੈ, ਪਰ ਅੰਤਰਾਤਮਾ ਦੀ ਦੁੱਖ ਤਕਲੀਫ ਦਾ ਨਹੀਂ ਪਤਾ, ਉਹਦਾ ਨਹੀਂ ਪਤਾ। ਜੇ ਉਹਨੂੰ ਦੁੱਖ ਹੈ ਕੀ, ਉਹਦਾ ਇਲਾਜ ਕੀ ਹੈ, ਮੇਰੇ ਹੱਥ ਚ ਹੈ ਕਿ ਨਹੀਂ ਹੈ, ਕਿਉਂ ਹੈ, ਉਹਦਾ ਨਹੀਂ ਪਤਾ। ਮਦੋ ਮਾਨ ਮੁੰਡੰ ਸੁਭੰਗ ਰੁੰਡੰ ਝੁੰਡੰ। ਮਦੋ ਮਾਨ ਮੁੰਡੰ, ਮਦੋ ਕੌਣ ਨੇ? ਜਿਹਨਾਂ ਨੂੰ ਹੰਕਾਰ ਹੈ, ਵੱਧ ਵੱਧ ਪੀਤੇ ਲੋਟੇ ਨਾ ਬਾਵਲੇ, ਜਿਹੜੇ ਬਾਵਲੇ ਹੋਏ ਨੇ ਨਾ ਹੰਕਾਰ ਪੀ ਕੇ, ਆ ਜਿਹੜੇ ਬੋਲਦੇ ਨੇ ਦਸ ਵਾਰਾਂ ਤੇ ਖਰਾਬ, ਸਾਰੇ ਬਾਵਲੇ ਹੀ ਨੇ, ਇਹ ਵਧੋ ਨੇ, ਹੰਕਾਰ ਹੈ ਇਹਨਾਂ ਨੂੰ ਵੀ, ਅਸੀਂ ਪਤਾ ਨੀ ਕਿੱਡੇ ਕੁ ਵਿਦਵਾਨ, ਸਾਨੂੰ ਕਿੰਨੀ ਕੁ ਨੌਲੇਜ ਹੈ। ਵਧੋ ਮਾਨ ਮੁੰਡੰ, ਇਹਨਾਂ ਦਾ ਮਾਨ ਹੈ ਨਾ, ਉਹ ਮਾਨ ਵੱਢ ਕੇ, ਜਿਵੇਂ ਨਾਈ ਵਾਲ ਆਉਂਦਾ ਨਾ, ਉਹ ਤਾਂ ਕੈਂਚੀ ਨਾ ਸਿਰ ਤੋਂ ਸਿਰ ਦੇ ਐ ਵੱਢ ਕੇ ਪਰੇ ਮਾਰ ਲੈਣਾ ਸਭ ਕੁਛ। ਜਿਹੜੇ ਇਹਨਾਂ ਨੇ ਸਾਰੇ ਛੱਡਿਆ ਨਾ ਗਿਆਨ ਬਾਹਰ ਨੂੰ, ਲੋਕਾਂ ਨੂੰ ਮੈਸੇਜ, ਐ ਵੱਢ ਕੇ ਸਿਰ ਲੈਣਾ, ਜਿਵੇਂ ਨਾਈ ਸਿਰ ਤੋਂ ਵਾਲ ਲਾਉਂਦਾ, ਸਿਰ ਰਹਿ ਜਾਣਾ ਘੋਲ ਮੋਲ ਜਿਹਾ, ਆਗੋ ਰਹਿ ਜਾਣਾ ਇਹਨਾਂ ਦਾ, ਸਾਰੇ ਵੱਢ ਕੇ ਪਰੇ ਮਾਰਨਾ। ਸੁਭੰਗ ਰੁੰਡੰਗ ਝੁੰਡੰਗ, ਸਾਰੇ ਜਿੰਨੇ ਝੁੰਡ ਹੈ ਇਹਨਾਂ ਦਾ, ਝੁੰਡ ਜਿੰਨੇ ਵੀ ਇਕੱਠੇ ਨੇ, ਝੁੰਡ ਝੁੰਡ ਗਏ, ਸਾਰੇ ਰੁੰਡ ਬਣਾਉਂਦੇ ਨੇ, ਰੋਟੇ ਬਣਾ ਦੇਣੇ ਨੇ ਸਾਰੇ ਹੀ। ਇਹ ਸਾਬਤ ਕਰਦਾ ਵੀ ਇਹਨਾਂ ਦੇ ਪੱਲੇ ਗਿਆਨ ਨੂੰ ਦੀ ਕੋਈ ਚੀਜ਼ ਹੈ ਨੀ, ਪੂਰਾ ਝੁੰਡ ਦਾ ਝੁੰਡੇ ਰੁੰਡ ਬਣਾ ਦੇਣੇ, ਰੁੰਡ ਰੁੰਡ ਕਹਿੰਦੇ ਰੋਡੇ ਨੂੰ। ਇਹਨਾਂ ਦੇ ਵਿੱਚ ਗਿਆਨ ਨੂੰ ਦੀ ਕੋਈ ਚੀਜ਼ ਨੀ, ਇਹ ਸਿਖਾਈ ਨੀ, ਇਹ ਸਿੱਖ ਨੀ ਹਨ, ਇਹ ਸਿੱਖ ਵਿਰੋਧੀ ਨੇ, ਇਹ ਬਣ ਜਾਣੇ ਨੇ, ਤਿਆਰੀ ਕਰੀ ਜਾਣੇ। ਸਿਰੰਗ ਸੇਤ ਛਤਰੰਗ ਲਸੰਗ ਹਾਥ ਅਤਰੰਗ, ਸਿਰੰਗ ਸੇਤ ਛਤਰੰਗ, ਕਿਉਂ ਜ਼ਿਆਦਾ ਇਹਨਾਂ ਦੇ ਜਿਹੜੇ ਉਹਦੇ ਤਾਂ ਸਿਰ ਤੇ ਛਤਰ ਹੈ, ਥੋੜੇ ਸਿਰ ਤੇ ਛਤਰ ਕਿੱਥੇ? ਬਈ ਜਿਹਨੇ ਵੱਢਣਾ ਹੈ, ਜਿਹਨੇ ਕਾਤੀ ਨਾਲ ਥੋੜੀ ਸੁਰਤੇ ਵੱਢ ਦੇਣੀ ਹੈ, ਮੁੜ ਦੇਣੀ ਹੈ, ਉੱਤੋਂ ਕਬੀਰ ਮਨ ਮੁੰਡਿਆ ਨਹੀਂ, ਇਹ ਮਨਮੁੱਖ ਨੇ, ਮਨੇ ਮੁੜ ਲੈਣਾ ਇਹਨਾਂ ਦਾ, ਉਹ ਮਨੇ ਮੁੰਡਣਾ, ਕਬੀਰ ਮਨ ਮੁੰਡਿਆ ਨਹੀਂ, ਕੇਸ ਮੁੰਡਾ ਏ ਕਾਏ, ਇਹਨਾਂ ਦਾ ਮਨੇ ਮੁੜ ਦੇਣਾ, ਜਿਹਨੇ ਮੁੰਡਣਾ ਉਹਦੇ ਕੋਲ ਤਾਂ ਸੱਚ ਕੀ ਕਾਤੀ ਹੈ, ਉਹ ਤਾਂ ਸਿਰ ਤੇ ਛਤਰ ਹੈ, ਸੁਰਗਨ ਸਿਰ ਤੇ ਕੀ ਹੈ, ਉਹਦੇ ਤੇ ਤਾਂ ਜਾਣਦਾ ਛਤਰ ਹੈ ਚਿੱਟਾ, ਪਰਮੇਸ਼ਰ ਦਾ ਹੱਥ ਹੈ। ਇਹਨਾਂ ਨੂੰ ਪੁੱਛਿਆ ਤੁਹਾਡੇ ਸਿਰ ਤੇ ਕੀ ਹੈ, ਤੁਹਾਡੇ ਸਿਰ ਤੇ ਕਿਹਦਾ ਹੱਥ ਹੈ, ਉਹ ਵੀ ਦੱਸ ਦਿਓ,
ਦੂਏ ਪਾਸੇ ਵਾਲੇ ਦਾ ਦੱਸਦਾ ਸਿਰਫ ਸੇਠ ਛਤਰਮ ਤੁਹਾਡੇ ਹੱਥ ਤੇ ਤੁਹਾਡੇ ਸਿਰ ਤੇ ਕੀ ਹੈ ਤੁਹਾਡੇ ਸਿਰ ਤੇ ਕੀ ਹੈ ਲਸੰਗ ਹਾਥ ਤਰੰ ਹੱਥ ਵਿੱਚ ਕੀ ਹੈ ਹੱਥ ਅਸਤਰ ਹੈ ਅਸਤਰ ਕੀ ਹੁੰਦਾ ਜਾਂ ਤੇ ਚੱਕਰ ਹੁੰਦਾ ਅਸਤਰ ਦੂਰੋਂ ਮਾਰਨ ਵਾਲਾ ਜਾਂ ਤੀਰ ਹੁੰਦਾ ਤੀਰ ਮਾਰਨਾ ਨੇ ਦੂਰੋਂ ਹੀ ਚੱਕਰ ਮਾਰਨਾ ਦੂਰੋਂ ਹੀ ਚੱਕਰ ਚਲਾਏ ਦਿਓ ਕਰਤੇ ਸਿਰ ਸੱਤਰ ਕੋ ਮਾਰ ਜੁਦਾ ਕਰ ਦੀ ਦੋ ਉਹ ਚੰਡੀ ਚਿੜਤਰ ਚ ਚੱਕਰ ਚਲਾਏ ਇੱਥੋਂ ਹੀ ਚੱਕਰ ਸ਼ਬਦ ਚੱਕਰੇ ਕੱਢਦਾ ਜਾਂਦਾ ਹੋਰ ਕੀ ਹੈ ਇੱਥੇ ਤੇ ਜੋ ਸ਼ਬਦ ਬੋਲਦਾ ਚੱਕਰ ਹੈ ਛੱਡਿਆ ਹੋਇਆ ਸਿਰ ਸੱਤਰ ਕੋ ਮਾਰ ਜੁਦਾ ਕਰ ਦੀ ਦੋ ਜਿਹੜੇ ਸੱਚ ਦੇ ਸ਼ਤਰੂ ਨੇ ਉਹਨਾਂ ਦਾ ਸਿਰ ਵੱਢ ਕੇ ਦੂਏ ਜੁਦਾ ਕਰਤਾ ਉਹਨਾਂ ਦੀ ਗੱਲ ਸਿਰੇ ਤੋਂ ਹੀ ਘਟਤੀ ਸਿਰੇ ਤੋਂ ਹੀ ਗੱਲ ਖਾਰਜ ਕਰਤੀ ਸਿਰ ਸੱਤਰ ਕੋ ਮਾਰ ਜੁਦਾ ਕਰ ਦੀ ਦੋ ਸਰੋਣਾ ਤਾਂ ਧਾਰ ਚਲੀ ਨਭ ਕੋ ਜਣ ਸੂਰ ਕੋ ਨਾਮ ਜਲਾ ਜਲਦੀ ਦੋ ਐਨੀ ਉੱਚੀ ਧਾਰ ਰੁੜਨੀ ਹੈ ਖੁਦ ਦੀ ਲੋਭ ਦੇ ਦੀ ਸਾਬਤ ਕਰਨਾ ਵੀ ਲੋਭੀ ਸੀ ਇਹ ਬਾਬਾ ਲੋਭੀ ਸੀ ਲੋਭ ਬੁਲਾਉਂਦਾ ਸੀ ਇਹ ਤਾਂ ਗੋਲਕ ਬੁਲਾਉਂਦੀ ਹੈ ਇਹਨਾਂ ਨੂੰ ਉਹ ਗੋਲਕ ਜੋ ਜਿਹੜੇ ਕਈ ਸੌ ਕਰੋੜ ਨਿਕਲਦੇ ਨੇ ਉਹ ਹੈ ਉਹ ਬੋਲਦੀ ਹੈ ਵਿੱਚ ਇਹ ਕਾਹਨੂੰ ਬੋਲਦੇ ਨੇ ਸਾਉਣ ਤੇ ਤਾਰ ਚਲੀ ਦਵ ਕੋ ਉਹ ਲੋਭ ਦੀ ਧਾਰ ਦਿਖਾ ਲੈਣੀ ਹੈ ਵੇਡੀ ਉੱਚੀ ਹੈ ਇਹਨਾਂ ਦੀ ਜਣ ਸੂਰ ਕੋ ਰਾਮ ਜਲਾ ਜਲਦੀ ਨੂੰ ਜਿਵੇਂ ਪਰਸਰਾਮ ਨੇ ਜਲ ਦਿੱਤਾ ਸੀ ਸੂਰਜ ਨੂੰ ਇਹ ਤਾਂ ਗੋਲਕ ਬੁਲਾਉਂਦੀ ਹੈ ਇਹਨਾਂ ਨੂੰ ਕਿਸ ਤਰੀਕੇ ਨਾਲ ਗੋਲਕ ਤੇ ਕਬਜ਼ਾ ਕਰਨਾ ਹੈ ਸੁਣੇ ਨਾਦ ਭਾਰੀ ਤਰਸੇ ਛਤਰ ਧਾਰੀ ਸੁਣੇ ਨਾਦ ਭਾਰੀ ਜਦੋਂ ਵਜਨਦਾਰ ਇਹ ਗੱਲਾਂ ਸੁਣਨੀਆਂ ਨੇ ਭਾਰੀ ਸੱਚ ਵਜਨਦਾਰ ਹੁੰਦਾ ਨਾ ਬਹੁਤ ਭਾਰਾ ਵੱਡਾ ਤੋਲ ਪਹੁੰਚ ਭਾਰਾ ਵੱਡਾ ਤੋਲ ਦੁਰਮਤ ਹੌਲੀ ਬੋਲੇ ਬੋਲ ਇਹ ਤਾਂ ਹੌਲੇ ਬੋਲ ਇਹਨਾਂ ਦੇ ਉਹ ਭਾਰੀ ਵਜਨਦਾਰ ਗੱਲ ਹੈ ਸੱਚ ਦੀ ਪਹੁ ਮੁੱਚ ਭਾਰਾ ਜਿਹੜਾ ਪਰਮੇਸ਼ਰ ਦਾ ਭਾਉ ਡਰ ਹੈ ਤੇ ਬਹੁਤ ਵੱਡਾ ਹੁੰਦਾ ਭਾਰਾ ਹੁੰਦਾ ਵਜਨ ਹੁੰਦਾ ਇਹਦੇ ਚ ਹੁਕਮ ਦੇ ਵਿੱਚ ਜਿਹੜਾ ਰਹਿ ਕੇ ਬੋਲਦਾ ਬੁਲਾਇਆ ਬੋਲਦਾ ਉਹ ਤਾਂ ਬਹੁਤ ਵਜਨਦਾਰ ਗੱਲ ਹੁੰਦੀ ਵੱਡਾ ਤੋਲ ਦੁਰਮਤ ਹੌਲੀ ਬੋਲੇ ਬੋਲ ਇਹ ਤਾਂ ਹੌਲੇ ਬੋਲ ਹੈ ਦੁਰਮਤ ਦੇ ਬੋਲ ਹੌਲੇ ਹਲਕੀਆਂ ਗੱਲਾਂ ਹਾਂਜੀ ਸੁਣੇ ਨਾਦ ਭਾਰੀ ਜਾਂ ਭਾਰੀ ਨਾਦ ਸੁਣਦਾ ਨਾ ਬਦਲਦਾਰ ਗੱਲਾਂ ਸੁਣਦੀਆਂ ਨੇ ਇਹਨਾਂ ਦੇ ਕੰਨਾਂ ਚ ਪੈਂਦੀਆਂ ਨੇ ਤਰਸੇ ਛਤਰ ਧਾਰੀ ਜਿਹੜੇ ਬੜੇ ਬੜੇ ਛੱਤਰਧਾਰੀ ਬਣੇ ਫਿਰਦੇ ਨੇ ਆਪਣੇ ਆਪ ਨੂੰ ਵੀ ਅਸੀਂ ਅਕਾਲ ਤਖ਼ਤ ਦੇ ਜਾਇਦਾਦ ਰਹਿ ਚੁੱਕੇ ਚਿੰਤਾ ਖੜੀ ਹੋ ਜਾਂਦੀ ਹੈ ਤਰਸੇ ਛੱਤਰਧਾਰੀ ਅੰਦਰ ਚਿੰਤਾ ਲੱਗ ਜਾਂਦੀ ਹੈ ਵੀ ਹੁਣ ਕੀ ਹੋਊਗਾ ਹੁਣ ਨਾ ਤਾਂ ਪਿਛੇ ਨੂੰ ਮੁੜ ਜੋਗੇ ਨਾ ਅਗਾਂਹ ਨੂੰ ਜਾਣ ਜੋਗੇ ਮੈਦਾਨ ਜਿਦਾ ਆ ਗਏ ਅੱਗੇ ਜਾਂਦੇ ਤਾਂ ਵੀ ਮੌਤ ਹੈ ਪਿਛੇ ਹਟਦੇ ਹਾਂ ਤਾਂ ਵੀ ਮੌਤ ਹੈ ਆਹ ਹਾਲਤ ਹੋ ਜਾਂਦੀ ਹੈ ਬੜੇ ਬੜੇ ਛੱਤਰਧਾਰੀਆਂ ਦੀ ਜਾਂ ਜੰਗ ਚਲੇ ਜਾਂਦੇ ਨੇ ਗਾਹ ਵੱਧਦਿਆ ਤਾਂ ਵੀ ਮੌਤ ਹੈ ਪਿਛੇ ਹਟਦਾ ਤਾਂ ਵੀ ਮੌਤ ਹੈ ਬਹੁਤ ਹੈ ਮੌਤ ਹੈ ਦੋਹੀ ਪਸੀ ਤਰਸੇ ਛੱਤਰਧਾਰੀ ਦਿਸ਼ਾ ਬਸਤਰ ਰਾਜੰ ਸੁਣੇ ਦੋਖ ਭਾਜੰ ਰੋਗ ਕੀ ਹੈ ਦੂਏ ਪਾਸੇ ਕੀ ਹੈ ਦਿਸ਼ਾ ਬਸਤਰ ਰਾਜੰ ਉਹ ਤਾਂ ਉਹ ਕੁਝ ਲਪੇਟਿਆ ਹੋਇਆ ਉਹਦੇ ਕੋਲ ਲੱਗਦਾ ਹੀ ਨੀ ਚਾਰੇ ਦਿਸ਼ਾ ਦੇ ਵਿੱਚ ਕੱਪੜੇ ਹੀ ਨੇ ਉਹਦੇ ਤਾਂ ਸੱਚ ਦਾ ਟਕਿਆ ਹੋਇਆ ਦਿਸ਼ਾ ਬਸਤਰ ਰਾਜੰ ਉਹ ਨੀ ਨੰਗਾ ਹੈ ਨੰਗੇ ਨੇ ਚਾਰਾਂ ਪਾਸਿਆਂ ਤੇ ਜਿੱਦਣ ਮਰਜ਼ੀ ਮਾਰ ਦੇਵੇ ਇਹਨਾਂ ਦੇ ਉਹ ਤਾਂ ਜਿੱਧਰ ਮਰਜ਼ੀ ਮਾਰੇ ਝੂਠ ਦੇਦਾ ਜਿੱਧਰ ਮਰਜ਼ੀ ਮਾਰਦੇ ਉੱਥੇ ਹੀ ਉਹਨੇ ਮਾਰਿਆ ਜਾਣਾ ਸੱਚ ਦੇ ਕਿੱਧਰ ਮਾਰੇਗਾ ਸੱਚ ਤੇ ਕੋਈ ਅਸਰੇ ਨੀ ਲੰਗਾ ਲੋਜਕ ਚਾਲਿਆ ਤਾਂ ਦੱਸੇ ਖਰਾ ਡਰਾਵਣਾ ਕਰ ਔਗਣ ਪਛੋ ਪਾਵਣਾ ਲੰਗੇ ਦੇ ਕੀ ਇਹਨਾਂ ਜਿੱਧਰ ਮਰਜ਼ੀ ਮਾਰਦੇ ਤੀ ਇੱਥੇ ਬਸਤਰ ਚਾਰੇ ਪਾਸਿਆਂ ਤੇ ਸਾਰੇ ਦਿਸ਼ਾਵਾਂ ਦੇ ਵਿੱਚ ਲਪੇਟਿਆ ਹੋਇਆ ਕੀ ਹੈ ਦਿਸ਼ਾ ਬਸਤਰ ਰਾਜਨ ਸੁਣੇ ਦੋਖ ਭਾਜਨ ਰਾਜੇ ਨੇ ਆਪ ਲਪੇਟਿਆ ਹੋਇਆ ਸੱਚ ਚ ਸੱਚ ਖਾਣਾ ਸੱਚ ਪਹਿਨਣਾ ਸੱਚ ਪਹਿਨਿਆ ਹੋਇਆ ਸੱਚ ਰੁੰਗੀ ਚੀਜ਼ ਕੱਟੂਗੀ ਕੀ ਮਾਰੇਗਾ ਉਹਦੇ ਦਿਸ਼ਾ ਬਸਤਰ
ਰਾਜੰਗ ਰਾਜੰਗ ਸਾਰੀ ਦਿਸ਼ਾ ਤੇ ਉਹਦੇ ਵਸਤਰ ਨੇ ਸੋਹਣੇ ਵਸਤਰ ਨੇ ਮਤਲਬ ਸੱਚ ਦੇ ਪਹਿਨਿਆ ਹੋਇਆ ਸੁਣੇ ਦੁੱਖ ਭਾਜਨ ਜਿਹਦਾ ਗੱਲ ਸੁਣ ਕੇ ਹੀ ਦੁੱਖ ਭਜਦੇ ਨੇ ਸੰਸਾਰ ਦੇ ਦੁੱਖ ਦੂਰ ਹੁੰਦੇ ਨੇ ਸੱਚ ਸੁਣ ਕੇ ਤਾਂ ਦੁੱਖ ਭਜਦੇ ਸੱਚ ਸੁਣ ਕੇ ਤਾਂ ਦੁੱਖ ਦੂਰ ਹੋ ਜਾਂਦੇ ਨੇ ਜਿਹੜੀ ਗੱਲ ਨੂੰ ਸੁਣ ਕੇ ਦੁੱਖ ਭੱਜ ਜਾਂਦੇ ਨੇ ਉਹ ਕੱਪੜਾ ਪਾਇਆ ਹੋਇਆ ਉਹਦੇ ਉਸ ਸੂਤ ਦਾ ਕੱਪੜਾ ਪਾਇਆ ਹੋਇਆ ਜਿਹੜੇ ਸੂਤ ਦਾ ਨਾਂ ਸੁਣ ਕੇ ਹੀ ਦੁੱਖ ਭੱਜ ਜਾਂਦੇ ਨੇ ਸੁਣੇ ਗੱਦ ਸੱਦੰ ਅਨੰਤੰ ਬਿਹੱਦੰ ਸੁਣਿਆ ਗੱਦ ਸੱਦੰ ਜਿਹੜੀ ਗੱਦ ਹੁੰਦੀ ਹੈ ਨਾ ਗੱਦ ਆਵਾਜ਼ ਹੁੰਦੀ ਹੈ ਪਰਮੇਸ਼ਰ ਦੇ ਤੋਂ ਜਿਹੜੀ ਆਵਾਜ਼ ਆਈ ਹੈ ਜਦ ਉਹਨੂੰ ਬੋਲ ਕੇ ਦੱਸਿਆ ਗਿਆ ਉਹਦਾ ਸੱਦਾ ਸੁਨੇਹਾ ਸਾਦਾ ਹੀ ਨਾ ਉੱਥੇ ਸੁਣੇ ਗੱਦ ਸੱਦ ਹੁਕਮ ਹੈ ਸੱਦ ਹੁਕਮ ਹੈ ਜਾਂ ਹੁਕਮ ਦੀ ਆਵਾਜ਼ ਦੀ ਵਿਆਖਿਆ ਕਰਕੇ ਦੱਸੀ ਬੋਲ ਕੇ ਸੁਣਾਈ ਗੱਦ ਸੱਦੰ ਅਨੰਤੰ ਬਿਹੱਦੰ ਜਿਹੜੀ ਅਨੰਤ ਹੈ ਜਿਹਦੀ ਹੱਦ ਬੰਨਾ ਕੋਈ ਨਹੀਂ ਹੈ ਅੱਧ ਹੱਦ ਬੰਨਾ ਨੀ ਕੋਈ ਉਹਦਾ ਅਨੰਤ ਹੈ ਬਿਹੱਦੰ ਉਹ ਬਿਹੱਦੰ ਦਾ ਉਹ ਸਰਵਵਿਆਪੀ ਹੈ ਸਰਵਵਿਆਪੀ ਹੈ ਘਟਾ ਜਾਣ ਸਿਆਮੰ ਦੁੱਤੰ ਅਭਿਰਾਮੰ ਐ ਸਮਝ ਲੋ ਕਾਲੀ ਘਟਾ ਜਿਵੇਂ ਹੁੰਦੀ ਹਨੇਰੀ ਉਹ ਆਵਾਜ਼ ਸੁਣਦੀ ਸਾਰੇ ਹਨੇਰੀ ਆ ਗਈ ਇਹਨਾਂ ਦੇ ਸਾਹਮਣੇ ਹਨੇਰੀ ਨਹੀਂ ਆਉਂਦੀ ਗਿਆਨ ਕੀ ਆ ਜਾਂਦੀ ਉਹ ਕਾਲੀ ਘਟਾ ਆ ਜਾਂਦੀ ਹੈ ਇਹਨਾਂ ਦਾ ਹੱਥੇ ਜਿਹੜੇ ਬੜੇ ਬੜੇ ਸੂਰਮੇ ਨੇ ਕਹਾਉਂਦੇ ਉਧਰ ਤਾਂ ਹੋਵੇ ਜੰਗ ਉਧਰ ਆ ਜਾਏ ਹਨੇਰੀ ਕਾਲੀ ਹੁਣ ਪੂਰੇ ਦਾ ਨੀਂਦਾ ਨੀ ਕੁਛ ਕੀ ਮਾਰੂਗਾ ਕਹਿੰਦੇ ਕਹਿਣ ਦਾ ਮਤਲਬ ਆਉਂਦੀ ਅਕਲੇ ਮਾਰੀ ਜਾਂਦੀ ਹੈ ਗੱਲੇ ਨੀ ਉੱਡਦੀ ਕੋਈ ਕੀ ਕਹੀਏ ਦੂਏ ਪਾਸੇ ਜਦ ਸੁਣਦੇ ਨਾ ਸੱਚ ਦੀ ਗੱਲ ਗਿਆਨ ਦੀ ਵਿਆਖਿਆ ਮੱਤ ਮਾਰੀ ਜਾਂਦੀ ਹੈ ਮੱਤ ਕਾਲੀ ਘਟਾ ਆ ਜਾਂਦੀ ਹੈ ਜਿਹਦਾ ਹੀ ਕੱਖ ਨੀ ਕਹੀਏ ਕੀ ਜਵਾਬ ਦਈਏ ਕੀ ਚੁੱਪੇ ਬੋਲਦੀ ਓ ਬੰਦ ਹੋ ਜਾਂਦੀ ਹੈ ਜਵਾਬ ਹੀ ਕੋਈ ਨੀ ਹੈਗਾ ਕੋਲ ਅਗਲਾ ਕਹਿੰਦਾ ਵਿਆਹ ਵਿਆਖਿਆ ਕਰਦੇ ਨੇ ਤੁਸੀਂ ਕਰੋ ਬਈ ਦੱਸੋ ਗਲਤੀ ਕੀ ਹੈ ਦੱਸੋ ਕੀ ਗਲਤੀ ਹੈ ਕੀ ਬੋਲਣਗੇ ਤਤਲਾਉਣ ਲੱਗ ਜੂਗੀ ਜੀ ਤਤਲਾਉਣ ਬਈ ਜੇ ਤੁਹਾਨੂੰ ਪਤਾ ਹੀ ਨੀ ਕਹਿੰਦਾ ਬਕਵਾਸ ਕਾਹਦੇ ਕਰਦੇ ਚੁੱਪ ਕਰਕੇ ਬਹਿ ਜਾਓ ਪਿਛਲੇ ਪਾਸੇ ਜਾ ਕੇ ਜੇ ਤੁਹਾਨੂੰ ਪਤਾ ਹੀ ਨੀ ਕਹਿੰਦਾ ਬਕਵਾਸ ਕਾਹਦਾ ਕਰਦੇ ਹੋ ਉੱਥੇ ਬਹਿ ਜਾਓ ਪਿਛਲੇ ਪਾਸੇ ਚੁੱਪ ਕਰਕੇ ਦੁੱਤੰ ਅਭਿਰਾਮੰ ਗੱਦ ਸੱਦੰ ਘਟਾ ਜਾਣ ਸਿਆਮੰ ਦੁੱਤੰ ਅਭਿਰਾਮੰ ਹਾਂ ਦੁੱਤੰ ਅਭਿਰਾਮੰ ਉਹਨਾਂ ਬਾਅਦ ਤਾਂ ਕਾਲੀ ਜੀ ਘੜਾ ਆ ਗਈ ਉਹ ਜਿਹੜੀ ਬਾਕੀ ਸੰਗਤ ਹੈ ਉਹਨੂੰ ਚੈਨ ਆ ਗਈ ਦੁੱਤੰ ਅਭਿਰਾਮੰ ਉਹਨਾਂ ਬਾਅਦ ਚੈਨ ਆ ਗਈ ਸਿਆਪਾ ਮੁੱਕਿਆ ਇਹਨਾਂ ਨੇ ਅੜੀ ਪਾਈ ਹੋਈ ਆ ਨਾ ਸਿਆਪਾ ਵਿਚਾਲੇ ਸੰਗਤ ਨੂੰ ਤਾਂ ਬੇਚੈਨ ਨੀ ਕਰਤੀ ਇਹਨਾਂ ਨੇ ਖੜੀ ਉਹਦਾ ਬੇਚੈਨ ਹੋ ਗਏ ਜਿਹਨਾਂ ਨੂੰ ਪਤਾ ਹੀ ਨਹੀਂ ਉਹ ਬੇਚੈਨ ਹੈ ਇਹ ਗੱਲ ਠੀਕ ਕਹਿੰਦੇ ਨੇ ਜੇ ਠੀਕ ਕਹਿੰਦੇ ਨੇ ਫਿਰ ਤਾਂ ਗੱਲ ਬਹੁਤ ਮਾੜੀ ਹੈ ਹੁਣ ਸਹੀ ਕਿਵੇਂ ਹੋ ਗਿਆ ਹੈ ਉਹ ਅਭਿਰਾਮ ਹੋ ਜਾਂਦਾ ਉਹਨੂੰ ਚੈਨ ਆ ਜਾਂਦੀ ਹੈ ਬਾਕੀਆਂ ਨੂੰ ਦੂਜੇ ਪਾਸੇ ਵਾਲੇ ਨੂੰ ਚੈਨ ਆ ਜਾਂਦੀ ਹੈ ਉਹ ਜਿਹੜੇ ਬੇਚੈਨ ਹੋਏ ਨੇ ਚੈਨ ਉਹਨਾਂ ਨੂੰ ਆਉਣੀ ਹੈ ਇਹ ਤਾਂ ਬੇਚੈਨੀ ਪੈਦਾ ਕਰਨ ਵਾਲੇ ਨੇ ਇਹ ਤਾਂ ਬੇਚੈਨੀ ਪੈਦਾ ਕਰਨ ਵਾਲੇ ਨੇ ਬੇਚੈਨੀ ਉਹ ਪੈਦਾ ਕੀਤੀ ਹੈ ਹੁਣ ਤੇ ਇਹਨੇ ਕੀ ਕੀਤਾ ਜੋਗਿੰਦਰ ਸਿੰਘ ਕੋਈ ਚੈਨ ਦੀ ਗੱਲ ਵੀ ਕਹੀ ਹੈ ਕੋਈ ਚੈਨ ਦੀ ਗੱਲ ਕਿਹੜੀ ਦੱਸੀ ਹੈ ਦਸਾਂ ਸਾਲਾਂ ਜਾਂ ਨੇ ਟਿਕਾਉਣ ਵਾਲੀ ਸਾਧਗੁਰੂ ਕਿਹੜੀ ਸਾਰੇ ਅੱਗ ਲਾਉਣ ਵਾਲੀਆਂ ਗੱਲਾਂ ਨੇ ਸਾਰੀ ਆ ਜੀ ਹੈ ਆਹ ਜੀ ਹੈ ਤੂੰ ਸਲਿਊਸ਼ਨ ਕੀ ਦੱਸਿਆ ਜੀ ਸਹੀ ਇੱਕ ਵੀ ਜੇ ਹੋਇਆ ਕਦ ਹੋਇਆ ਕਿਉਂ ਹੋਇਆ ਕੀ ਸੀ ਕੋਈ ਹੱਲ ਕੀ ਦੱਸਿਆ ਕੁਛ ਵੀ ਨੀ ਹੱਲ ਕੁਛ ਵੀ ਨਵੀਂ ਦਰ ਮਸ਼ੋਰਾ ਖੜਾ ਕਰ ਦੇਣ ਨਵੇਂ ਦਰ ਮਸ਼ੋਰਾ ਖੜਾ ਕਰ ਦੇਣ ਚੈਨ ਵਾਲੀ ਕਿਹੜੀ ਗੱਲ ਤਾਂ ਦੱਸੀ ਹੈ ਬੇਚੈਨੀ ਵਾਲੀਆਂ ਗੱਲਾਂ ਹੀ ਦੱਸੀਆਂ ਨੇ ਉਹ ਜਿਹੜੀ ਬੇਚੈਨੀ ਪੈਦਾ ਕੀਤੀ ਆ ਉਹ ਡਿੱਗ ਜਾਣੀ ਆ ਆਪੇ ਡਿੱਗ ਜੂਗੀ ਹੁਣ ਦੁੱਤੰ ਅਭਿਰਾਮੰ ਅਭਿਰਾਮੰ ਅਭਿਰਾਮ ਹੁੰਦੀ ਹੈ ਚੈਨ ਚਤੁਰਬਾਹ ਚਾਰੰ ਕਰੀਟਨ ਸੁਧਾਰੰ ਕਿਉਂਕਿ ਜਿਹੜੀ ਚਤੁਰਬਾਹ ਚਾਰੰ ਹੈ ਉਹਨੇ ਕਰਨੀ ਹੈ ਪਰਮੇਸ਼ਰ ਦੇ ਹੁਕਮ ਨਾਲ ਹੋਣੀ ਹੈ
ਜੇ ਸੱਚ ਪ੍ਰਗਟ ਹੋਊ ਤਾਂ ਹੀ ਆਰਾਮ ਹੋਊਗਾ। ਆਦਮੀ ਨਹੀਂ ਕਰ ਸਕਦਾ ਇਹ, ਕੋਈ ਵੀ ਆਦਮੀ ਕਰਨਾ ਹੁੰਦਾ ਹੋਰ ਕੋਈ ਕਰ ਦਿੰਦਾ। ਇਹ ਤਾਂ ਇਹਦਾ ਇਹ ਵੀ ਪਿੱਛੇ ਇਹਨਾਂ ਤੇ ਬੇਚੈਨੀ ਵੀ ਇਹਨਾਂ ਤੇ ਕਰਾਈ ਹੈ, ਉਹਨੇ ਚੈਨ ਵੀ ਆਪੇ ਪੈਦਾ ਕਰ ਲੈਣੀ ਹੈ। ਪਬਲਿਕ ਨੂੰ ਸੱਚ ਦਾ ਨਿਰਣਾ ਕਿਵੇਂ ਹੋਵੇ? ਸਿੱਖ ਵੀ ਸੁੱਤੇ ਪਏ ਤੇ ਸੁੱਤੇ ਹੀ ਚਲੇ ਜਾਣਾ ਤਾਂ, ਜੇ ਅੱਗ ਲੱਗ ਗਈ ਆ ਤਾਂ ਜਾਗੇ ਵੀ ਨੇ ਥੋੜੇ ਜਿਹੇ। ਇਹ ਬੇਚੈਨੀ ਨੂੰ ਠੀਕ ਕਰਨ ਵਾਸਤੇ ਜਿਹੜੀ ਗੱਲ ਠੀਕ ਕਰੂ ਨਾ, ਬੇਚੈਨੀ ਜਿਹੜੀ ਗੱਲ ਠੀਕ ਕਰੂ ਉਹਦੀ ਕਦਰ ਤਾਂ ਹੋ, ਨਹੀਂ ਜਿਹੜਾ ਚੱਲਦਾ ਸੀ ਨਾ ਜੋ ਪ੍ਰਚਾਰ ਉਹਦੇ ਨਾਲ ਇਹ ਬੇਚੈਨੀ ਠੀਕ ਨਹੀਂ ਹੋ ਰਹੀ, ਉਹ ਤਾਂ ਹੋ ਗਿਆ ਖੋਟਾ ਸਾਬਤ। ਦੇਖੋ ਕੀ ਖੇਡ ਹੈ, ਉਹ ਜਿਹੜੇ ਸਿਰ ਤੇ ਸਿੱਖੀ ਦੇ ਖੜੇ ਤੇ ਉਹਦਾ ਇਹਨੂੰ ਕੁਛ ਨੀ ਕਰ ਰਹੀ, ਬੇਚੈਨੀ ਨੂੰ ਹਟਾ ਨਹੀਂ ਰਹੀ, ਉਹ ਤਾਂ ਖੋਟੀ ਸਾਬਤ ਹੋ ਗਈ ਵੀ ਉਹ ਤਾਂ ਖੋਟ ਹੈ। ਫਿਰ ਉਹ ਤਾਂ ਪ੍ਰਚਾਰ ਸਾਰਾ ਖੋਟਾ ਸੀ। ਜਿਹੜਾ ਪ੍ਰਚਾਰ ਇਹ ਅੱਗ ਨੂੰ ਬੁਝਾਊਗਾ ਉਹ ਪ੍ਰਚਾਰ ਠੀਕ ਹੋਊਗਾ। ਅੱਗ ਲਾਤੀ ਕਿਸੇ ਨੇ ਆ ਕੇ, ਉਹ ਕਹਿੰਦਾ ਸਾਡੇ ਕੋਲ ਕੋਈ ਪਾਣੀ ਹੈ, ਕਹਿੰਦੇ ਪਾਓ ਇੱਥੇ ਬੁਝਾ ਕੇ ਦਿਖਾਓ। ਹੁਣ ਉਹ ਪਾਣੀ ਉਹਦੇ ਨੇੜੇ ਵੀ ਨਹੀਂ ਜਾਂਦਾ, ਅੱਗ ਨੂੰ ਬੁਝਾ ਨਹੀਂ ਰਿਹਾ, ਤੇ ਫਿਰ ਪਾਣੀ ਸਾਫ਼ ਹੋ ਜੂ, ਪਾਣੀ ਨਕਲੀ ਹੈ, ਪਾਣੀ ਨਹੀਂ ਹੈ, ਕੁਛ ਹੋਰ ਹੈ। ਇਹ ਉਹਦੇ ਨਾਲ ਜ਼ਿਆਦਾ ਬਣਦੀ ਹੈ। ਜਿਹੜਾ ਉਹ ਅੱਗ ਨੂੰ ਬੁਝਾਊਗਾ ਉਹ ਪਾਣੀ ਸਾਫ਼ ਹੋਊ। ਜਿਹੜਾ ਇਹ ਬੇਚੈਨੀ ਪੈਦਾ ਨੂੰ ਚੈਨ ਦੇ ਵਿੱਚ ਬਦਲੂ, ਸੈਟਿਸਫਾਈ ਕਰਾਊਗਾ, ਉਹ ਪ੍ਰਚਾਰ ਠੀਕ ਹੋਊਗਾ, ਉਹਨੂੰ ਸੰਗਤ ਮੰਨੂਗੀ, ਬਾਕੀ ਕਿਸੇ ਨੂੰ ਨੀ ਮੰਨੂ। ਇਹ ਸਾਰੀ ਖੇਡ ਦੇ ਪਿੱਛੇ ਗੱਲ ਪਰਮੇਸ਼ਰ ਦੀ ਹੋਏ ਤਾਂ ਇਹਨਾਂ ਨੂੰ ਪਤਾ ਕੀ ਗੱਲ ਹੈ ਨਾ, ਉਹਨਾਂ ਨੂੰ ਪਤਾ ਕੀ ਗੱਲ ਹੈ, ਉਹਨਾਂ ਨੂੰ ਤਾਂ ਸ਼ਾਇਦ ਪਤਾ ਹੋਵੇ ਕੀ ਗੱਲ ਹੈ। ਆ ਜਿਹੜੇ ਅਕਾਲ ਤਖ਼ਤ ਵਾਲੇ ਨੇ ਇਹਨਾਂ ਨੂੰ ਤਾਂ ਚਾਹੇ ਦੂਆ ਨੂੰ ਸੰਤਾਂ ਨੂੰ ਤਾਂ ਪਤਾ ਹੋਵੇ ਚਾਹੇ ਕੀ ਗੱਲ ਹੈ, ਲੱਗ ਗਿਆ ਹੋਵੇ ਪਤਾ ਵੀ ਕੀ ਗੱਲ ਹੈ ਵੀ ਸਾਡੇ ਵਾਲਾ ਬਈ ਹੁਣ ਅੰਤ ਆ ਗਿਆ, ਹੁਣ ਪਤਾ ਲੱਗ ਗਿਆ ਪਬਲਿਕ ਨੂੰ ਝੂਠਦਾ, ਹੁਣ ਬਈ ਚਲੋ ਸੱਚ ਦਾ ਪਤਾ ਲੱਗੇ ਛੱਡ ਦਾਂਗੇ। ਇਹਨਾਂ ਦਾ ਘੰਟੀ ਵੱਜ ਗਈ, ਜਦ ਦੇਵਤਾ ਦੇ ਕੁੱਟ ਪੈਂਦੀ ਹੈ ਭੱਜ ਜਾਂਦੇ, ਉਹਦਾ ਪਤਾ ਲੱਗ ਜਾਂਦਾ ਵੀ ਭਾਈ ਸਾਡੇ ਵਾਲੀ ਤਾਂ ਬਸ ਹੋ ਗਈ, ਸਾਡੇ ਕੋਲ ਤਾਂ ਨੀ ਇਲਾਜ ਇਹਦਾ ਹੈਗਾ। ਹੁਣ ਇਲਾਜ ਪਰਮੇਸ਼ਰ ਤੂੰ ਪਰਮੇਸ਼ਰ ਤੇ ਆ ਜਾਂਦੇ ਨੇ ਵੀ ਤੂੰ ਹੀ ਇਲਾਜ ਕਰ ਇਹਦਾ, ਉਹਦਾ ਪਹਿਲਾਂ ਹੀ ਆ ਜਾਂਦੇ ਨੇ ਪਹਿਲਾਂ। ਉਹ ਤਾਂ ਦੇਖ ਲੈਂਦਾ ਵੀ ਸਾਡੇ ਵਾਲੇ ਦਾ ਗੱਲ ਹੈ ਨੀ ਠੀਕ, ਜਾਣ ਨੀ ਹੈ ਹੁਣ ਇਹਦੇ ਤਾਂ ਸਾਡੇ ਵਾਲੀ ਗੱਲ ਤਾਂ ਜਾਣ ਹੈ ਨੀ, ਸਮਝਿਆ ਨੀ। ਜਦੋਂ ਥੱਕ ਜਾਂਦੀ ਹੈ ਨਾ ਗੱਲ ਪਣਤਾ ਦੀ ਯਾਰ, ਕਾਜੀਆਂ ਦੀ, ਕਾਜੀਆਂ ਬਾਂਬਣਾ ਅੱਗੇ ਗੱਲ ਥੱਕੀ ਅਗਦ ਫੜੇ ਪੈਸ਼ਾ ਤਾਲ ਵੇ ਲਾ ਲੋ, ਇਹਨਾਂ ਦੀ ਗੱਲ ਤਾਂ ਗਈ ਥੱਕ, ਉਹਦੇ ਨਾਲ ਅੱਗ ਬੁਝੀ ਦੀ। ਜਿਹੜੀ ਗੱਲ ਅੱਗ ਬੁਝਾਊ ਉਹ ਸੱਚ ਹੈ, ਬਸ ਉਹੀ ਗੁਰਮਤਿ ਦਾ ਪ੍ਰਚਾਰ, ਉਹ ਪ੍ਰਚਾਰ ਸਹੀ ਹੈ ਗੁਰਮਤਿ ਦਾ। ਇੱਕ ਟੈਸਟ ਹੈ, ਲਾਉਣ ਵਾਲਾ ਵੀ ਉਹ, ਬੁਝਾਉਣ ਵਾਲਾ ਵੀ ਉਹ, ਸਾਰੀ ਖੇਡ ਉਹਦੇ ਉਹਦੀ ਆਪ ਹੀ ਹੈ। ਇਹਦਾ ਸਿਆਮ ਕਰਨ ਘੋੜਾ ਹੀ ਹੈ, ਇਹਨਾਂ ਨੂੰ ਨੀ ਪਤਾ ਕੀ ਹੈ, ਇਹ ਤਾਂ ਸਿਆਮ ਕਰਨ ਘੋੜਾ ਪੈਦਾ ਹੋਇਆ, ਇਹ ਤਾਂ ਬਲੀ ਉਹ ਬਲੀ ਆਉਣੀ ਹੈ, ਹੋਰ ਨੀ ਕੁਛ। ਇਹ ਤਾਂ ਬਲੀ ਦੇ ਹੀ ਵੱਖਰੇ ਹੁੰਦੇ ਨੇ ਜਿਹੜੇ ਅੱਗ ਲਾਉਣ ਵਾਲੇ ਨੇ, ਉਹ ਤਾਂ ਬਲੀ ਦੇ ਹੀ ਵੱਖਰੇ ਹੁੰਦੇ ਨੇ, ਉਹ ਨੀ ਕੁਛ ਹੁੰਦੇ। ਸਿੱਖੀ ਨੂੰ ਨਾ ਅੱਜ ਬਣਨ ਨਾ ਕੱਲ ਹੋਰ, ਇਹ ਅਕਾਲੀ ਆਦਮੀ ਨਹੀਂ ਮੰਨਦੇ ਹੁੰਦੇ, ਹਾਂ ਖੂਜੇ ਲਾ ਕੇ ਬਹਿ ਜਾਣਗੇ। ਰਾਮ ਰਹਿ ਨਹੀਂ ਬਣਦੀਆਂ ਗੁਰੂ ਘਰ ਦੇ ਵਿੱਚ, ਸ੍ਰੀ ਚੰਦ ਨਹੀਂ ਬਣਿਆ, ਉਹਨਾਂ ਦੀ ਕਦੇ ਔਲਾਦ ਨਹੀਂ ਚੱਲਦੀ। ਸਾਰੇ ਜਾਂ ਮਿਕਸ ਹੋ ਗਏ ਤੇ ਨਾ ਹੁਣ ਉਹ ਅੱਡ ਹੋ ਰਹੇ ਨੇ, ਜਿਹੜੀ ਖੋਟ ਸੀ ਨਾ ਖੋਟ ਇਕੱਠੀ ਰਲੀ ਹੋਈ, ਰਣਜੀਤ ਸਿੰਘ ਵੇਲੇ ਸਾਰੀ ਖੋਟ ਇਕੱਠੀ ਰਲ ਗਈ ਸੀ, ਹੁਣ ਖੋਟ ਅੱਡ ਹੋਊਗੀ। ਖੋਟ ਦਾ ਵੀ ਬਹੁਤ ਕੁਛ ਲਿਖਿਆ ਪਿਆ, ਉਹ ਖੋਟ ਵਾਲੀਆਂ ਗੱਲਾਂ ਲਿਖੀਆਂ ਹੋਈਆਂ ਲਿਆ ਲਿਆ ਕੇ ਇਹ ਕੱਢ ਰਿਹਾ, ਜਿਹੜੇ ਵਿਰੋਧੀ ਲਿਖ ਰਹੇ ਨੇ ਉਹ ਲਿਖਤਾਂ ਲਿਆ ਲਿਆ ਕੇ ਨਿਰੰਕਾਰੀ ਇਹ ਉਹ ਲਿਖਤਾਂ ਨੂੰ ਹਾਈਲਾਈਟ ਕਰ ਰਹੇ ਨੇ ਖੋਟ ਵਾਲੀਆਂ ਨੂੰ। ਇਹਨੂੰ ਕੌਣ ਕਰੂਗਾ,
ਅਸੀਂ ਉਹਨਾਂ ਲਿਖਤਾਂ ਤੇ ਅਸੀਂ ਇਤਿਹਾਸ ਤੇ ਲੈਣਾ ਕੀ, ਅਸੀਂ ਤਾਂ ਇਹਦੇ ਅਰਥ ਕਰਦੇ ਹਾਂ, ਅਸੀਂ ਤਾਂ ਗੁਰਬਾਣੀ ਦੀ ਗੱਲ ਕਰਦੇ ਹਾਂ, ਉਹਨਾਂ ਲਿਖਤਾਂ ਤੇ ਅਸੀਂ ਲੈਣਾ ਕੀ ਹੈ ਜਿਹੜੀਆਂ ਲਈ ਫਿਰਦੇ ਨੇ। ਉਹ ਤਾਂ ਵਿਦਵਾਨਾਂ ਦੇ ਲੈਵਲ ਦੀਆਂ ਗੱਲਾਂ ਨੇ, ਵਿਦਵਾਨਾਂ ਦੀਆਂ ਕੀਤੀਆਂ ਹੋਈਆਂ, ਇਹਨੂੰ ਕੀ ਕਰਨਗੇ, ਇਹ ਬੁੱਝਣ ਵਾਲੀ ਗੱਲ ਨੂੰ ਕੀ ਕਰਨਗੇ। ਹਾਂਜੀ, ਚਤੁਰ ਬਾਹ ਚਾਰੰ ਕਰੀਟਨ ਸੁਧਾਰੰ, ਜਿਹੜਾ ਪਰਮੇਸ਼ਰ ਦਾ ਹੱਥ ਹੈ ਉਹਦੀ ਜਿਹੜੀ ਚਤੁਰਭੁਜ ਹੈ, ਕਰੀਟਮ ਸੁਧਾਰਨ, ਉਹੀ ਕਰੀਟ ਆ ਉਹਦੇ ਹੱਥ ਸਿਰ ਤੇ, ਹੱਥ ਹੋਰ ਕੀ ਹੈ, ਕਰੀਟ ਤਾਜ ਨੂੰ ਕਹਿੰਦੇ ਨੇ, ਉਹਦਾ ਤਾਜ ਹੈ ਨਾ, ਤਾਜ ਤੂਜ ਕੁਛ ਨੀ ਹੁੰਦਾ, ਛਤਰ ਕੁਛ ਨੀ ਹੁੰਦਾ, ਉਹਦਾ ਸਿਰ ਤੇ ਹੱਥ ਤਾਜ ਹੈ, ਉਹੀ ਛਤਰ, ਉਹਦਾ ਕਹਿੰਦਾ ਮਾਥੇ ਛਤਰ ਧਰੇ ਮੇਰੇ, ਉਹ ਕਹਿਤਾ ਬਈ ਭਗਤ ਜਿਹੜਾ ਹੁੰਦਾ ਛਤਰਪਤ ਰਾਜਾ ਹੁੰਦਾ, ਭਗਤ ਬਰਾਬਰ ਅਵਰ ਨਾ ਕੋਈ, ਭਗਤ ਛਤਰਪਤੀ ਦਾ ਮੇਰੇ ਮਾਥੇ ਛਤਰ ਧਰੇ, ਉਹ ਆ ਜਿਹੜੀ ਹੈ ਨਾ ਚਤੁਰਬਾਹ ਚਾਰ ਅੰਗ, ਜਿਹੜੀ ਹੱਥ ਹੈ ਪਰਮੇਸ਼ਰ ਦਾ ਸਿਰ ਤੇ ਹੁਕਮ, ਜੋ ਮੰਗਦਾ ਠਾਕੁਰ ਆਪਣੇ ਸੋਈ ਸੋਈ ਜਿਹੜਾ ਦੇਵੇ ਹੈ ਨਾ, ਇਹ ਉਹਦੇ ਸਿਰ ਤੇ ਹੱਥ ਹੈ, ਇਹੀ ਤਾਜ ਹੈ, ਇਸੇ ਨੂੰ ਕ੍ਰੀਟ ਕਿਹਾ, ਕ੍ਰੀਟ ਤਾਜ ਨੂੰ ਕਹਿੰਦੇ, ਕ੍ਰੀਟਨ ਸੁਧਾਰਨ, ਉਹੀ ਧਾਰਨ ਕੀਤਾ ਹੋਇਆ, ਇਸੇ ਨੂੰ ਤਾਜ ਧਾਰਨ ਕਹਿੰਦੇ ਨੇ, ਕੋਈ ਤਾਜ ਤੂਜ ਨੀ ਹੁੰਦਾ, ਐਵੇਂ ਕਹਿ ਦੋ ਵੀ ਕਿਤੇ ਹੀਰੇ ਲੱਗੇ ਹੁੰਦੇ ਨੇ, ਕਲਗੀ ਹੁੰਦੀ ਹੈ, ਫਲਾਨਾ ਹੁੰਦਾ, ਕੋਈ ਤਾਜ ਨੀ ਹੁੰਦਾ, ਇਹ ਛੋਟਾ ਤਾਜ ਹੈ, ਇਹੀ ਚਤੁਰਬਾਹ ਚਾਰ ਰੰਗ ਹੈ, ਇਹੀ ਤਾਜ ਹੈ ਚਿੱਟੇ ਰੰਗ ਦਾ, ਇਸੇ ਨੂੰ ਕਿਹਾ ਹੋਇਆ ਤਾਜ, ਸਿਰ ਸੇਤ ਛਤਰ, ਆ ਜਿਹੜਾ ਸੇਤ ਛਤਰ ਹੈ ਨਾ ਚਿੱਟਾ, ਉਹਦਾ ਹੱਥ ਹੈ ਜਿਹੜਾ, ਬਸ ਇਹੀ ਉਹ ਚਾਨਣੇ ਦਿਖਾਉਣਾ ਉਹਨੇ, ਜਿੱਥੇ ਇਹਨੂੰ ਹਨੇਰਾ ਲੱਗਦਾ ਉਹ ਚਾਨਣ ਕਰ ਦਿੰਦਾ, ਟੌਰਚ ਮਾਰ ਦਿੰਦਾ, ਗਦਾ ਸਖ ਸੰਖ ਚੱਕਰੰ ਦਿਪੈ ਕਰੂਰ ਬੱਕਰੰ, ਗਦਾ ਕੀ ਹੈ, ਗਦਾ ਗਰੀਬੀ ਹੈ, ਦੁਰਵਰਤਾ ਹੈ, ਕਾਰ ਨੀ ਹੈ ਇਹਦਾ ਹੋ ਸਕਦਾ, ਗਿਆਨ ਦਾ ਹੰਕਾਰ ਤਾਂ ਤਾਂ ਹੋਵੇ ਜੇ ਗਿਆਨ ਆਪਣਾ ਹੋਵੇ, ਜੇ ਆਪਣਾ ਹੈ ਹੀ ਨਹੀਂ ਹੰਕਾਰ ਉਹਦਾ ਕਦ ਹੈ, ਹੰਕਾਰ ਤਾਂ ਉਹਨਾਂ ਨੂੰ ਹੈ ਜਿਹਨਾਂ ਨੇ ਕਿਤਾਬਾਂ ਪੜ੍ਹ ਕੇ, ਜਿਹਨਾਂ ਦਾ ਆਪਣਾ ਗਿਆਨ, ਇਸ ਹੰਕਾਰ ਇਹ ਗਿਆਨ ਦਾ ਹੰਕਾਰ ਦਾ ਕੀ ਮਤਲਬ, ਇਹਦਾ ਜੋ ਬੁਲਾਵ ਉਹ ਨਾਨਕ ਦਾਸ ਬੋਲੇ, ਉਹ ਸੋਝੀ ਕਿਸੇ ਨੂੰ ਹੈ ਨੀ, ਸੋਝੀ ਜਿਹੜਾ ਦੇ ਰਿਹਾ, ਉਹ ਜਦੇ ਦੇ ਰਿਹਾ, ਜਿਹੜਾ ਲੈ ਕੇ ਬੋਲ ਰਿਹਾ ਉਹ ਕਿਵੇਂ ਕਹਿ ਤੂੰ ਮੇਰੇ, ਉਹ ਪਾਗਲ ਹੈ, ਉਹਦਾ ਹੈ ਹੀ ਨੀ, ਕਿਉਂ ਕਹੂ ਉਹ, ਬਸ ਇਹੀ ਸਿਰਫ ਇਹੀ ਹੈ, ਗਦਾ ਸੰਖ ਚੱਕਰੰ, ਹਰ ਵਕਤ ਗਦਾ ਕੋਲ ਰੱਖਦਾ ਪਈ ਹੈ, ਸੱਚ ਪਊਗੀ, ਜੇ ਸਰ ਉੱਚਾ ਉੱਠਿਆ ਤਾਂ ਗਦਾ ਬਹਿ ਜਾਣੀ ਸਰ, ਕੋਲ ਪਈ ਆ ਗਦਾ, ਹਰ ਵਕਤ ਉਹਨੂੰ ਦਿਖਾ ਕੇ ਰੱਖ ਲਵੇ, ਆ ਪਈ ਆ ਗਦਾ, ਜਿੱਦਾਂ ਹੰਕਾਰ ਹੋਇਆ ਸੱਚ ਬਹਿ ਜਾਣੀ, ਜਦੇ ਮਾਣ ਹੁੰਦੇ ਰਹੇ, ਹਾਂ, ਗਦਾ ਸੰਖ ਚੱਕਰੰ, ਗਰਭ ਪ੍ਰਹਾਰੀ ਹੈ ਉਹ, ਜਦ ਗਰਭ ਪ੍ਰਹਾਰੀ ਹੈ, ਗਰਭ ਹੋਇਆ ਪ੍ਰਹਾਰ ਹੋਇਆ ਉਹਦਾ, ਉਹਨੇ ਉਲਟ ਖੜਾ ਹੋ ਜਾਣਾ ਤੇ ਤੋਂ ਵੀ, ਤੂੰ ਕੋਈ ਉਹਦਾ ਜ਼ਿਆਦਾ ਸਰੀਰ ਸਕਾ ਨਹੀਂ ਹੈਗਾ, ਉਹਦਾ ਸਕਾ ਕੋਈ ਨਹੀਂ ਹੈ, ਜਿਹੜਾ ਹੰਕਾਰ ਹੋ ਗਿਆ ਉਹਦੇ ਨਾਲ ਕੋਈ ਰਿਸ਼ਤੇਦਾਰੀ ਨਹੀਂ ਰਹਿੰਦੀ, ਉਹ ਨਹੀਂ ਕਿਸੇ ਨਾਲ ਜੁੜਦਾ, ਜੁੜਦਾ ਨਹੀਂ ਕਿਸੇ ਨੂੰ, ਬਸ ਜੇ ਹੰਕਾਰ ਹੋ ਗਿਆ ਜਦੇ ਛੱਡ ਉਹਦੇ ਖਿਲਾਫ, ਇਸ ਕਰਕੇ ਗਦਾ ਹਰ ਵਕਤ ਦਿਖਾ ਕੇ ਰੱਖਦਾ, ਉਹ ਦਿਖਾਵੇ ਨੇ ਹਜ਼ਾਰ ਉਹਦੇ ਹੱਥ ਚ ਫੜੇ ਹੋਏ ਜਿਹੜੇ ਦੀਂਦੇ ਨੇ, ਘੰਟਾ ਗਦਾ ਤਰਸੂਲ ਅਸ ਸੰਗ ਸਰਾਸਨ ਬਾਣ, ਉਹ ਤਾਂ ਉਹੀ ਤੀਰ ਛੱਡਦੀ ਹੈ ਦਿੰਦੀ ਹੈ, ਉਦੋਂ ਹੀ ਲੈ ਕੇ ਵਰਤਣਾ, ਬਾਣ ਲੈਣਾ ਤਾਂ ਉਹ ਤੇ ਲੈਣਾ, ਤਨਕ ਲੈਣਾ ਤਾਂ ਉਹ ਤੇ ਲੈਣਾ, ਜਿਹੜਾ ਚਲਾਉਣਾ ਉਹ ਤੇ ਲੈ ਲੈਣਾ, ਬਾਕੀ ਉਹਨੂੰ ਵਾਪਸ ਕਰ ਦੇਣਾ, ਗਦਾ ਦੀ ਲੋੜ ਹੈ ਉਹ ਤੋਂ ਲੈ ਲਓ, ਸੰਖ ਦੀ ਲੋੜ ਹੈ ਉਹ ਤੋਂ ਲੈ ਲਓ, ਉਦੋਂ ਲੈ ਕੇ ਹੀ ਚਲਾਉਣੇ ਨੇ ਤੀਰ, ਗਦਾ ਸੰਖ ਚੰਕਰੰ ਦਿਪੈ ਕਰੂਰ ਬੱਕਰੰ, ਦਿਪੈ ਕਰੂਰ ਬੱਕਰੰ, ਦਿਪੈ ਕਰੂਰ ਬੱਕਰੰ, ਚੱਕਰ ਵੀ ਹੈ ਗਦਾ ਵੀ ਹੈ ਸੰਖ ਵੀ ਹੈ, ਪਰ ਇਹ ਜਿਹੜਾ ਉਹ ਤੋਂ ਆਵਾਜ਼ ਹੈ ਇਹਨਾਂ ਦੀ, ਇਹਨਾਂ ਨੂੰ ਬੜੀ ਭੈੜੀ ਲੱਗਦੀ ਹੈ, ਨਾਲੇ ਪੂਜਾ ਕਰਦੇ ਨੇ ਉਹਦੀ, ਉਹਦਾ ਦਰਸ਼ਨ ਹੈ ਜਿਹੜਾ, ਦਿਪੈ ਕਰੂਰ ਬੱਕਰੰ, ਜਦ ਉਹਦਾ ਬੋਲਦਾ
ਆਵਾਜ਼ ਸੁਣਦੀ ਹੈ ਗਦਾ ਦੀ, ਗਦਾ ਚੱਲੂ ਆਵਾਜ਼ ਤਾਂ ਆਊਗੀ ਨਾ, ਸੰਘ ਬੋਲੂਗਾ ਆਵਾਜ਼ ਤਾਂ ਆਊ ਨਾ, ਚੱਕਰ ਚੱਲੂ ਦਾ ਆਵਾਜ਼ ਤਾਂ ਆਊ ਨਾ, ਆਵਾਜ਼ ਨਹੀਂ ਚੰਗੀ ਲੱਗਦੀ, ਕਰੂਰ ਲੱਗਦੀ ਹੈ ਹਿੰਦੂ ਗੁਰਮੁਖਾਂ ਨੂੰ। ਪੂਜਾ ਉਹਦੀ ਕਰਦੇ ਨੇ ਜਿਹਦੇ ਕੋਲ ਸੰਖ ਹੈ, ਚੱਕਰ ਹੈ, ਗਦਾ ਹੈ, ਉਹਦੀ ਆਰਤੀ ਕਰਦੇ ਨੇ, ਜਾਂ ਸੰਖ ਵੱਜਦਾ ਫਿਰ ਨਫ਼ਰਤ ਕਰਦੇ ਨੇ, ਜਾਂ ਚੱਕਰ ਚੱਲਦਾ ਫਿਰ ਭੈੜਾ ਸਮਝਦੇ ਨੇ, ਜਾਂ ਗਦਾ ਚੱਲਦੀ ਹੈ ਫਿਰ ਉਹਦੇ ਚੰਗਾ ਨਹੀਂ ਸਮਝਦੇ। ਗਦਾ ਚੱਲਦੀ ਹੈ ਹੰਕਾਰ ਨੂੰ ਕੁੱਟਦੀ ਹੈ, ਹੰਕਾਰੀਆਂ ਨੂੰ ਚੰਗੀ ਨਹੀਂ ਲੱਗਦੀ, ਗਦਾ ਦਾ ਵਾਰ ਹੰਕਾਰ ਨੂੰ ਚੰਗਾ ਨਹੀਂ ਲੱਗਦਾ, ਹੰਕਾਰੀ ਹੰਕਾਰੀ ਉਹਦੀ ਪੂਜਾ ਕਰਦੇ ਨੇ। ਜਿਹੜੇ ਪੂਜਾ ਕਰਦੇ ਨੇ ਜਿਹੜੀ ਦੇਵੀ ਦੀ, ਦੇਖੋ ਕੀ ਕਿਹਾ ਹੋਇਆ, ਜਿਹੜੇ ਪੁਜਾਰੀ ਨੇ ਦੇਵੀ ਦੇ, ਸੰਖ ਗਦਾ ਚੱਕਰ ਦੇ, ਉਹਦੇ ਬੋਲਾਂ ਨੂੰ ਕਰੂਰ, ਉਹਦੀ ਆਵਾਜ਼ ਨੂੰ ਕਰੂਰ ਸਮਝਦੇ ਨੇ। ਉਹ ਕਹਿੰਦਾ ਮੈਂ ਬੋਲੇ ਨਾ ਸੰਖ ਇੱਥੇ ਠੀਕ ਰਹੇ, ਜਦੋਂ ਸੰਖ ਵੱਜਦਾ ਕਰੂਰ ਹੈ, ਛਾਤੀ ਪਾੜ ਦਿੰਦਾ ਬੜੇ ਬੜੇ ਹੰਕਾਰੀਆਂ ਦੀ। ਜਿਹੜੇ ਵੱਡੇ ਵੱਡੇ ਹੰਕਾਰੀ ਨੇ ਉਹਨਾਂ ਦੀ ਛਾਤੀ ਫਟ ਜਾਂਦੀ ਹੈ, ਛਾਤੀ। ਕ੍ਰਿਸ਼ਨ ਨੂੰ ਕਹਿ ਰਿਹਾ ਅਰਜਨ ਵੀ, ਜਿਹੜਾ ਆਹ ਬੂਰੇ ਹੈਗਾ ਕਰਨ, ਤੂੰ ਇਹਦਾ ਇਲਾਜ ਤੂੰ ਕਰ। ਕਹਿੰਦਾ ਕੀ? ਕਹਿੰਦਾ ਤੇਰੇ ਕੋਲ ਸੰਖ ਹੈ, ਬੜੇ ਬੜੇ ਯੋਧਿਆਂ ਦੀ ਛਾਤੀ ਫਟ ਜਾਂਦੀ ਹੈ ਇਹਦੀ ਆਵਾਜ਼ ਨਾਲ, ਤੂੰ ਇਹ ਵਜਾਉਂਦਾ ਕਿਉਂ ਨਹੀਂ? ਉਹ ਕਹਿੰਦਾ ਇਹਦੇ ਤੇ ਨਹੀਂ ਅਸਰ ਕਰਦਾ, ਭਗਤ ਹੈ ਮੇਰਾ, ਭਗਤਾਂ ਤੇ ਨਹੀਂ ਅਸਰ ਹੁੰਦਾ ਇਹਦਾ, ਸੰਗ ਦਾ ਅਸਰ ਤਾਂ ਹੰਕਾਰੀਆਂ ਤੇ ਹੁੰਦਾ, ਹੰਕਾਰੀਆਂ ਦੀ ਛਾਤੀ ਫੜਦੀ ਹੈ, ਇਹਨੂੰ ਨਹੀਂ ਉਸ ਕਹਿਣਾ ਤਾਂ ਭਗਤ ਹੈ। ਆ ਗਈ ਗੱਲ ਇੱਥੇ। ਉਹ ਕਹਿੰਦਾ ਗਦਾ, ਉਹ ਵੀ ਕਹਿੰਦਾ ਹੰਕਾਰੀਆਂ ਨੂੰ ਕਹਿੰਦੀ ਹੈ ਇਹਦੇ ਤੇ, ਇਹਨੂੰ ਤਾਂ ਥਾਪੀ ਲਊਗੀ। ਸਾਰੇ ਹਥਿਆਰ ਉਹਦੇ, ਉਹਨੇ ਕਹਿਤਾ ਵੀ ਇਹ ਭਾਈ ਭਗਤਾਂ ਤੇ ਚੱਲਣ ਵਾਲੇ ਹਥਿਆਰ ਨੀ, ਇਹ ਤਾਂ ਭਗਤ ਇਹਦਾ ਹੰਕਾਰੀਆਂ ਦੇ ਚੱਲਣ ਵਾਲੇ ਹਥਿਆਰ ਨੇ, ਹੰਕਾਰੀ ਹੈ ਨੀ ਇਹ। ਉਹ ਗੱਲ ਕਰ ਰਹੇ ਨੇ ਇੱਥੇ, ਉੱਥੇ ਲਿਖਿਆ ਹੋਇਆ ਜਿਹੜੀ ਮਹਾਭਾਰਤ ਹੈ ਨਾ, ਉਹਦੇ ਵਿੱਚ ਸਵਾਲ ਜਵਾਬਾਂ ਚ ਕ੍ਰਿਸ਼ਨ ਨੂੰ ਇਹ ਗੱਲ ਜੇ ਪੁੱਛੀ ਹੈ, ਮੰਨੀ ਹੋਈ ਹੈ ਉੱਥੇ। ਉਹ ਇਹ ਗੱਲ ਕਹਿ ਵੀ ਤੁਹਾਨੂੰ ਕਰੂਰ ਕਿਉਂ ਲੱਗਦੀ ਹੈ, ਇਹ ਤੁਹਾਨੂੰ ਕਰੂਰ ਕਿਉਂ ਦਿਸਦੀ ਹੈ, ਕਿਉਂ ਜਾਪਦੀ ਹੈ? ਜਿਹਨੂੰ ਕਰੂਰ ਜਾਪਦੀ ਹੈ ਭਗਤ ਨਹੀਂ ਹੈ, ਅੰਦਰੋਂ ਇਹਦੇ ਪੁਜਾਰੀ ਨਹੀਂ ਹੈ। ਇਹਨੂੰ ਬੁਰਾ, ਇਹਨੂੰ ਤੁਸੀਂ ਬੁਰਾ ਸਮਝਦੇ ਹੋ, ਅਸ਼ਲੀਲ ਲੱਗਦੀ ਹੈ, ਬੁਰੀ ਕਿਉਂ ਲੱਗਦੀ ਹੈ? ਸੱਚ ਦੀ ਆਵਾਜ਼ ਬੁਰੀ ਕਿਉਂ ਲੱਗਦੀ ਹੈ? ਗਰੀਬੀ ਦੇ ਗਦਾ ਜਾਂ ਚੱਲਦੀ ਹੈ ਹੰਕਾਰ ਦੇ ਖਿਲਾਫ਼, ਬੁਰੀ ਕਿਉਂ ਲੱਗਦੀ ਹੈ? ਕਿਉਂਕਿ ਵਿਰੋਧੀ ਧਰੇ ਚ ਖੜਾ ਸੀ ਧਰਮ, ਧਰਮ ਸੱਚ ਨੂੰ ਛੱਡ ਗਿਆ ਸੀ, ਉਹਨੂੰ ਬੁਰਾ ਲੱਗਦਾ। ਜਿਹੜਾ ਸੱਚ ਨੂੰ ਛੱਡ ਜਾਵੇ ਉਹਨੂੰ ਬੁਰਾ ਲੱਗਦਾ ਹੈ। ਕਰੂਰ ਬਕਰਮ, ਗੁਰਮਤ ਕਰੂਰ ਬਕਰੰਗ ਹੈ, ਕਰੂਰ ਬੋਲੇ ਲੱਗਦੇ ਨੇ ਆਵਾਜ਼, ਦਿਪੈ ਕਰੂਰ ਬਕਰੰਗ, ਗੁਰਮਤ ਦੀ ਬਾਣੀ ਕਰੂਰ ਲੱਗਦੀ ਹੈ। ਜਿਹਨੂੰ ਗੁਰਮਤ ਦੀ ਵਿਆਖਿਆ ਬਾਣੀ ਕਰੂਰ ਲੱਗੂ, ਉਹ ਆਪਣੇ ਅੰਦਰ ਚੱਕ ਕੇ ਕਿਉਂ ਕਰੂਰ ਲੱਗਦੀ ਹੈ ਤੈਨੂੰ? ਉਹ ਸਿੱਖ ਨੀ ਹੈ, ਉਹ ਤਾਂ ਇਕਦਮ 180 ਡਿਗਰੀ ਤੇ ਖੜਾ ਸਿੱਖੀ ਤੋਂ ਵਿਰੋਧੀ ਹੈ, ਉਹ ਤਾਂ ਬੇਮੁੱਖ ਹੋਇਆ ਖੜਾ। ਉਹ ਤਾਂ ਸੱਚ ਦੇ ਵਿਰੋਧ ਲੱਖ ਕਸਿਆ ਆਇਆ ਵੀ ਸੱਚ ਨੂੰ ਪ੍ਰਗਟ ਹੋਣ ਨਹੀਂ ਦੇਣ, ਤਾਂ ਬਰੂਕ ਲੱਗਦੀ ਹੈ ਛਾਤੀ ਜਾ ਕੇ। ਰਾਜੇ ਦਾ ਜਿਹੜਾ ਰੂਪ ਹੈ, ਅਨੂਪ ਹੈ, ਰਾਜਾ ਕਿਹਾ ਇਹਦਾ ਜਿਹੜਾ ਮੂੜ ਹੈ, ਉਹ ਰਾਜਾ ਉਹੀ ਪਿਆ ਸੁੱਤਾ ਸੰਘਾਸਣ ਤੇ, ਮਨ ਸੁਪਨੇ ਚ ਹੈ, ਜੀਵ ਮਨ ਹੈ ਉਹਦਾ, ਮਨ ਸੁਪਨਾ ਦੇਖ ਰਿਹਾ ਸੰਸਾਰ ਦੇ ਵਿੱਚ, ਉਹ ਤਾਂ ਰਾਜਾ ਹੀ ਹੈ, ਉਹਦਾ ਰੂਪ ਤਾਂ ਅਨੂਪ ਹੈ। ਕਾਮ ਕੌਣ ਹੈ? ਦੇਖੋ ਕਾਮਦੇਵ ਜਿਹੜਾ ਲਫ਼ਜ਼ ਆਇਆ, ਕਾਮਦੇਵ ਦੇ ਅਰਥੇ ਹੋਰ ਲਈ ਫਿਰਦੇ ਨੇ, ਕਾਮਦੇਵ ਨੂੰ ਕੋਈ ਡਿਫਾਈਨ ਨਹੀਂ ਕਰ ਰਿਹਾ ਹੁੰਦਾ ਕੀ।
ਅਸਲ ਦੇ ਵਿੱਚ ਕਾਮਦੇਵ ਕੀ ਹੈ? ਦੋ ਦੇਵ ਨੇ, ਜਿਹੜਾ ਮਨ ਹੈ ਉਹਦਾ ਨਾਮ ਕਾਮਦੇਵ ਹੈ, ਜਿਹੜਾ ਦੂਆ ਉਹ ਦੇਵ ਹੈ। ਮਨ ਕਾਮਨਾਵਾਂ ਦੀ ਪੜ੍ਹਨੇ ਆ, ਹੋਰ ਕੀ ਹੈ? ਕਾਮਦੇਵ ਨਾਲ ਕਾਮਨਾਵਾਂ ਕਰਨ ਵਾਲਾ, ਕਾਮੜੀ ਵੀ ਕਿਹਾ ਹੋਇਆ ਨਾ, ਸਾਵਣ ਸਰਸੀ ਕਾਮੜੀ, ਚਰਨ ਕਮਲ ਸੁ ਪਿਆਰ। ਬੁੱਧੀ ਕਰਕੇ ਕਾਮਣ ਕਾਮੜੀ ਹੈ, ਮਨ ਕਰਕੇ ਕਾਮ ਹੈ। ਜੋ ਕਾਮਨਾ ਜਿਹਦੇ ਵਿੱਚ ਪੈਦਾ ਹੁੰਦੀ ਹੈ, ਮਨ ਵਿੱਚ ਕਾਮਨਾ ਇੱਛਾ ਪੈਦਾ ਹੁੰਦੀ ਹੈ, ਇੱਛਾ ਧਾਰੀ ਸੱਪ ਵੀ ਇਸ ਨੂੰ ਕਿਹਾ ਹੈ। ਇੱਛਾ ਧਾਰੀ ਜਾਂ ਕਾਮ ਵੀ ਕੋਈ ਗੱਲ ਹੈ। ਜਦੋਂ ਹਿੰਦੂ ਮਤ ਵਾਲੇ ਮੰਨਦੇ ਨੇ ਕਾਮਦੇਵ ਸਰਵ ਸ਼ਕਤੀਮਾਨ ਹੈ, ਇਹਦਾ ਮਤਲਬ ਮਨ ਸਰਵ ਸ਼ਕਤੀਮਾਨ ਹੈ ਸੰਸਾਰ ਚ, ਮਨ ਜਿੱਤਣਾ ਜਗ ਜਿੱਤਣਾ। ਉਹ ਅਰਥ ਉਹਨਾਂ ਨੇ ਅਰਥਾਂ ਦੇ ਨਿਰਥ ਕਰ ਲਏ, ਕਾਮਦੇਵ ਦਾ ਅਰਥ ਹੋਰ ਕਰ ਲਿਆ। ਦੇਵ ਹੈ, ਦੇਵ ਮਤਲਬ ਹੈ, ਦੇਵ ਤਾਂ ਚੇਤਨ ਹੈ, ਫਿਰ ਦੇਵ ਤਾਂ ਫਿਰ ਚੇਤਨ ਹੁੰਦਾ, ਚੇਤਨ ਜੀਵ ਆਪ ਚੇਤਨ, ਜੀਵ ਵੀ ਤਾਂ ਚੇਤਨ, ਮਨ ਮਰਦਾ ਨੀ, ਮਨ ਵੀ ਤਾਂ ਚੇਤਨ ਹੈ। ਮਨ ਕਾਮਦੇਵ ਹੈ, ਜਿੰਨਾ ਚਿਰ ਮਨ ਕਾਮਦੇਵ ਹੈ ਉਨਾ ਚਿਰ ਇਹਦੀ ਮੁਕਤੀ ਨਹੀਂ ਹੈ। ਕਾਮਨਾਵਾਂ ਵਰਦੀ ਸਾਰੇ, ਕਾਮਨਾਵਾਂ ਹੀ ਮਰਦੀਆਂ ਨੇ ਇਹਦੀਆਂ, ਮਨ ਨਹੀਂ ਮਰਨਾ, ਮਾਇਆ ਦੀਆਂ ਇੱਛਾਵਾਂ ਮਰਦੀਆਂ ਨੇ। ਸਰਵ ਸ਼ਕਤੀਮਾਨ ਕਿਉਂ ਹੈ? ਜਿੱਤਿਆ ਨਹੀਂ ਜਾਂਦਾ ਮਨ ਬੁੱਧੀ ਤੋਂ, ਕੋਈ ਬੁੱਧੀ ਸੰਸਾਰੀ ਮਨ ਨਹੀਂ ਜਿੱਤ ਸਕਦੀ। ਸੰਸਾਰੀ ਬੁੱਧੀ ਕੋਈ ਐਸੀ ਨਹੀਂ ਹੈ ਜਿਹੜੀ ਮਨ ਦੇ ਮਗਰ ਨਾ ਹੋਵੇ, ਇਹ ਤਾਂ ਸਗੋਂ ਮਨ ਦੇ ਮਗਰ ਹੈ ਬੁੱਧੀ ਸੰਸਾਰੀ। ਇਹ ਮਨ ਨੂੰ ਕਿਵੇਂ ਜਿੱਤ ਲੂ? ਇਹ ਤਾਂ ਸੰਸਾਰੀ ਬੁੱਧੀ ਮਨ ਨੂੰ ਖੁਸ਼ ਕਰਨ ਵਿੱਚ ਲੱਗੀ ਹੋਈ ਹੈ, ਮਨ ਦੀ ਗੁਲਾਮ ਹੈ, ਤਾਂ ਹੀ ਤਾਂ ਇਹਦਾ ਨਾ ਮਨਮੁਖੀ ਹੈ। ਜਿਵੇਂ ਬੱਚਾ, ਬੱਚੇ ਦੀ ਮਾਂ ਬੱਚੇ ਦੀ ਗੁਲਾਮ ਹੁੰਦੀ, ਮਾਂ ਚਾਹੁੰਦੀ ਵੀ ਮੇਰਾ ਬੱਚਾ ਖੁਸ਼ ਰਹੇ, ਹਰ ਕੁਛ ਕਰਨ ਨੂੰ ਤਿਆਰ ਹੈ ਬੱਚੇ ਵਾਸਤੇ। ਉਹ ਕੋਈ ਵੀ ਮਾਂ ਹੋਵੇ ਜਾਂ ਜਾਨਵਰ ਵੀ ਹੋਵੇ, ਚਾਹੇ ਜਾਨਵਰ ਵੀ ਹੋਵੇ, ਗਾਂ ਹੈ ਸਾਰਾ ਦਿਨ ਬਾਹਰ ਚੁੱਕ ਕੇ ਆ ਕੇ ਬੱਚੇ ਨੂੰ ਦੁੱਧ ਪਿਲਾਉਂਦੀ ਹੈ, ਇਸ ਕਰਕੇ ਬੁੱਧੀ ਜਿਹੜੀ ਹੈਗੀ ਇਹ ਮਨ ਦੀ ਗੁਲਾਮ ਹੈ। ਤਾਂ ਹੀ ਤਾਂ ਕਿਹਾ ਲੇਲੇ ਕੋ ਚੁੰਘਾ ਨਿਤ ਭੇੜ, ਬੁੱਧੀ ਭੇੜ ਹੈ। ਜਿਵੇਂ ਬੱਚੇ ਨੂੰ ਚੱਟ ਕੇ ਗਾਂ ਬੜੀ ਖੁਸ਼ ਹੁੰਦੀ ਹੈ, ਦੁੱਧ ਦਿੰਦੀ ਹੈ, ਨਾਲੇ ਦੁੱਧ ਪੀਂਦਾ ਨਾਲੇ ਖੁਸ਼ ਹੁੰਦੀ ਹੈ, ਐਵੇਂ ਭੇੜ ਆਪਣੇ ਬੱਚੇ ਨੂੰ ਸੁੰਘਦੀ ਹੈ ਤੇ ਉਹਨੂੰ ਦੁੱਧ ਪੀਂਦਾ, ਸਾਰੀ ਕਮਾਈ ਉਹਦੀ ਉਖਾਈ ਜਾਂਦਾ, ਇੰਨੇ ਜੇ ਖੁਸ਼ ਹੈ ਵੀ ਬੱਚਾ ਖੁਸ਼ ਹੈ। ਇਸ ਕਰਕੇ ਮਨ ਨੂੰ ਖੁਸ਼ ਕਰਨ ਵਾਸਤੇ ਜਿਹੜੀ ਬੁੱਧੀ ਲੱਗੀ ਹੋਈ ਹੈ ਨਾ, ਕਾਮਨਾਵਾਂ ਪੂਰੀਆਂ ਕਰਨ ਵਾਸਤੇ, ਇਹ ਭੇੜ ਹੈ। ਭੇੜ ਕੀ ਹੈ? ਭੇੜ ਕੀ ਹੁੰਦੀ ਹੁੰਦੀ ਹੈ? ਗੰਦ, ਮਾਇਆ, ਵਿਖਿਆ। ਭੇੜ ਦੀ ਜਿਹੜੀ ਖੁਰਾਕ ਹੈ ਵਿਖ ਹੈ, ਇਸ ਕਰਕੇ ਭੇੜ ਹੈ। ਭੇੜ ਇੱਕ ਨੀਵੀਂ ਪਾ ਕੇ ਚੱਲਦੀ ਹੈ। ਭੇੜ ਦੇ ਕਈ ਗੁਣ ਐਸੇ ਨੇ, ਇੱਕ ਭੇੜ ਭੇਡਾ ਚਾਲ ਹੈ ਜਗ ਦੀ, ਇੱਕ ਭੇੜ ਚੱਲੇ ਸਾਰੀਆਂ ਮਗਰ ਚੱਲਦੀਆਂ ਨੇ, ਚਾਹੇ ਸਾਰੀਆਂ ਗੁਜਰੇ ਪੈਣ, ਉਹ ਤੈਨੂੰ ਨੀ ਜਾਗਦੀ ਵੀ ਕਹਾਣੀਆਂ ਨਾਲ ਕੀ ਹੋਇਆ। ਇਸ ਕਰਕੇ ਉਹਨੂੰ ਭੇੜ ਕਿਹਾ। ਜਾਕੀ ਭੇਡਾ ਚਾਲ ਹੈ, ਚਲਤੇ ਕੇ ਪਾਛੇ ਚੱਲੇ, ਜ਼ਿਆਦਾ ਵੀ ਇੱਥੇ ਬੜਾ ਇਕੱਠ ਹੈ, ਬੜਾ ਸੰਤ ਵਧੀਆ ਹੋਊਗਾ, ਫਲਾਣੇ ਤੋਂ ਬੜਾ ਇਕੱਠ ਹੁੰਦਾ, ਭੇਡਾ ਚਾਲ ਹੈ, ਭੇਡਾ ਚਾਲ ਹੈ ਜਗ ਦੀ, ਇਹ ਭੇੜ ਹੈ। ਬੁੱਧ ਉਹਨਾਂ ਚਿਰ ਭੇੜ ਹੈ ਜਿੰਨਾ ਚਿਰ ਵਿਚਾਰ ਇਹ ਪੈਦਾ ਨਹੀਂ ਹੁੰਦੀ, ਗਿਆਨ ਵਿਚਾਰ ਨਹੀਂ ਪੈਦਾ ਹੁੰਦੀ। ਕਾਮ ਕੀ ਹੈ? ਕਾਮਦੇਵ ਮਨ, ਇਹਦਾ ਆਪਣਾ ਵੀ ਸਰੂਪ ਹੈ, ਮਨ ਦਾ ਆਪਣਾ ਵੀ ਸਰੂਪ ਹੈ, ਮਨ ਜੋਤ ਸਰੂਪ ਹੈ। ਮਨ ਵਰਗਾ ਸਰੂਪ ਦੁਨੀਆਂ ਚ ਕਿਸੇ ਦਾ ਨਹੀਂ ਹੈ, ਸੰਸਾਰ ਤਾਂ ਮਾਇਆ। ਇਸ ਕਰਕੇ ਆਪਣੇ ਵਰਗਾ ਕਿਸੇ ਨੂੰ ਨਹੀਂ ਬਣਦਾ ਹੈ, ਕਿ ਬਾਹਰ ਕੋਈ ਇਹੋ ਜਿਹਾ ਹੈ ਨਹੀਂ ਨਾ। ਮਨ ਕਿਸੇ ਦੀ ਪਕੜ ਚ ਨਹੀਂ, ਮਾਇਆ ਪਕੜ ਚ ਹੈ, ਸਭ ਕੁਛ ਇਹਦੀ ਪਕੜ ਚ ਹੈ, ਮਨ ਦੀ ਚ ਸਭ ਕੁਛ ਤੇਰੇ ਬਸ, ਸੰਸਾਰ ਦੇ ਵੀ ਸਭ ਕੁਛ ਇਹਦੇ ਬਸ ਹੈ,
ਆਗਿਆਕਾਰੀ ਕਿੰਨੀ ਮਾਇਆ ਮਾਇਆ ਇਹਦੀ ਵਸ ਵਿੱਚ ਹੈ, ਸਰੀਰ ਇਹਦੇ ਵਸ ਵਿੱਚ ਹੈ, ਪਰ ਮਨ ਆਪ ਨਹੀਂ ਵਸ ਚਾਹੁੰਦਾ ਬੁੱਧੀ ਨਾ ਤੂੰ ਆਵੇਂ ਬਸ, ਮਨ ਨੂੰ ਵਸ ਕਰਨਾ ਬੜਾ ਔਖਾ ਹੈ। ਇਹ ਸਰਵ ਸ਼ਕਤੀਮਾਨ ਬਣਿਆ ਇਹਨੂੰ ਸੰਸਾਰ ਸੰਸਾਰ ਚ, ਇਹਨੂੰ ਵਸ ਵਿੱਚ ਕੌਣ ਕਰਦਾ, ਇਹਨੂੰ ਕਰਦੀ ਹੈ ਵਿਵੇਕ ਬੁੱਧੀ ਵਸ ਚ, ਉਹ ਬੁੱਧੀ ਪਰਮੇਸ਼ਰ ਦੀ ਹੈ, ਉਹ ਜਗਦੀਸ਼ ਦੀ ਜੋਤ ਹੈ, ਉਹ ਵਸ ਚ ਕਰਦੀ ਹੈ, ਪਰ ਨਾ ਵਸ ਆਉਂਦਾ ਹੀ ਨਹੀਂ ਕਿਸੇ ਦੇ, ਇਹ ਨਹੀਂ ਆਉਂਦਾ ਕਿਸੇ ਦੇ ਬਸ। ਹੁਣ ਅਨੂਪ ਰੂਪ ਰਾਜਿਆਂ ਜਿਹੜਾ ਮਨ ਦਾ ਮੂਲ ਹੈ, ਜਿੱਥੋਂ ਮਨ ਪੈਦਾ ਹੁੰਦਾ ਉਹਦਾ ਰੂਪ ਅਨੂਪ ਹੈ, ਮਨ ਵਰਗ ਅਨਿਕ ਦਾ ਰੂਪ ਹੈ, ਉਹ ਤੱਤ ਹੈ, ਉਹ ਲਾਲ ਹੈ, ਇਹ ਲਾਲ ਤੋਂ ਪੈਦਾ ਹੋਈ ਹੋਈ ਲਾਈਟ ਹੈ, ਉਹ ਸੂਰਜ ਹੈ, ਇਹ ਧੁੱਪ ਹੈ, ਇਹ ਧੁੱਪ ਹੈ, ਉਹ ਸੂਰਜ ਹੈ। ਹੁਣ ਧੁੱਪ ਕੀ ਹੁੰਦੀ ਹੈ? ਸੂਰਜ ਤੋਂ ਪੈਦਾ ਹੋਈ ਚੀਜ਼। ਫਿਰ ਮਨ ਕੀ ਹੋਇਆ? ਮਨ ਕੁਛ ਹੈ ਵੀ ਕੁਛ ਹੈ ਵੀ ਨਹੀਂ, ਮਨ ਹੈ ਵੀ ਔਰ ਹੈ ਵੀ ਕੁਛ ਨਹੀਂ, ਇਹ ਹੀ ਹੈ ਇਹ ਤੂੰ ਇਹ ਸੂਰਜ ਦੀ ਛਾਂ ਹੈ। ਸੂਰਜ ਦੀ ਛਾਂ ਕੀ ਹੁੰਦੀ ਹੈ? ਧੁੱਪ। ਜਿੱਥੇ ਸੂਰਜ ਹੋਊ ਉੱਥੇ ਉਹਦੀ ਧੁੱਪ ਹੋਊ, ਪਰ ਸੂਰਜ ਦੀ ਧੁੱਪ ਰੋਸ਼ਨੀ ਹੁੰਦੀ ਹੈ, ਰੋਸ਼ਨੀ ਸੂਰਜ ਦੀ ਛਾਂ ਹੁੰਦੀ ਹੈ। ਜੇ ਤਾਂ ਕੋਈ ਰੋਸ਼ਨ ਚੀਜ਼ ਹੋਵੇ ਤਾਂ ਉਹਦੀ ਛਾਂ ਹੁੰਦੀ ਹੈ ਰੋਸ਼ਨੀ, ਜੇ ਉਹ ਜੇ ਰੋਸ਼ਨੀ ਨਹੀਂ ਪੈਦਾ ਹੁੰਦੀ ਫਿਰ ਉਹਦੀ ਛਾਂ ਕਾਲੀ ਹੁੰਦੀ ਹੈ। ਸੂਰਜ ਦੀ ਛਾਂ ਚਿੱਟੀ ਤਾਂ ਹੁੰਦੀ ਹੈ ਸੂਰਜ ਦੀ ਛਾਵਾਂ, ਕਿਉਂਕਿ ਉਹ ਰੋਸ਼ਨੀ ਹੁੰਦੀ ਹੈ, ਇਹਦੀ ਚਿੱਟੀ ਛਾਂ ਹੁੰਦੀ ਹੈ ਸੂਰਜ ਦੀ, ਰੋਸ਼ਨੀ ਜੋ ਹੈ ਉਹ ਅਨੂਪ ਰੂਪ ਰਾਜਿਅੰ ਰਾਜਿਅੰ ਨਿਹਾਰ ਕਾਮ ਰਾਜਿਅੰ। ਜਦ ਇਹ ਦੇਖ ਲੈਂਦਾ ਨਾ ਮਨ ਉਹਦਾ ਰੂਪ, ਫਿਰ ਇਹਨੂੰ ਆਪਣੇ ਰੂਪ ਦੇ ਨਾਲ ਵਧੀਆ ਲੱਗਦਾ, ਫਿਰ ਇਹਨੂੰ ਸ਼ਰਮ ਹੁੰਦੀ ਹੈ, ਬਸ ਹੋਰ ਇਹਦੇ ਕੋਲ ਹੋਰ ਕੋਈ ਰੂਪ ਇਹਦੇ ਨੂੰ ਵਧੀਆ ਨਹੀਂ ਹੈ, ਉਹਦਾ ਹੀ ਰੂਪ ਇਹਦੇ ਨੂੰ ਵਧੀਆ, ਫਿਰ ਇਹਨੂੰ ਸ਼ਰਮ ਆਉਂਦੀ ਹੈ ਵੀ ਮੈਂ ਤਾਂ ਕੁਛ ਬਣੀ ਹਾਂ, ਮੈਂ ਤਾਂ ਇਹਤੋਂ ਪੈਦਾ ਹੋਈ ਹੋਈ ਚੀਜ਼। ਧੁੱਪ ਪਹਿਲਾਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਸਮਝਦੀ ਹੈ, ਸਾਡੇ ਵਰਗ ਮੇਰੇ ਵਰਗੀ ਕੋਈ ਚੀਜ਼ ਨਹੀਂ, ਜਦ ਸੂਰਜ ਨੂੰ ਦੇਖ ਲੈਂਦੀ ਹੈ ਨਾ ਧੁੱਪ, ਫਿਰ ਸ਼ਰਮਸਾਰ ਹੋ ਜਾਂਦੀ ਹੈ ਵੀ ਮੈਂ ਤਾਂ ਪੈਦਾ ਹੀ ਹੈ ਤਾਂ ਹੋਈ ਹੋਈ ਆ, ਮੇਰਾ ਸਰੋਤ ਇਹ ਹੈ। ਫਿਰ ਉਹ ਕਹਿੰਦਾ ਮਨ ਮੈਂ ਨਹੀਂ ਕੁਛ ਆਉਂ, ਨਹੀਂ ਕੁਛ ਆਇਆ ਨਾ ਮੋਰਾ, ਮੈਂ ਤਾਂ ਕੁਛ ਵੀ ਨਹੀਂ। ਫਿਰ ਲੱਜਾ ਆਈ, ਫਿਰ ਮੈਂ ਛੁੱਟ ਗਈ, ਫਿਰ ਤੂੰ ਤੂੰ ਰਹਿ ਗਿਆ, ਤੁਸੀਂ ਯਾਦ ਕਹਿੰਦਾ ਜਦ ਪਤਾ ਵੀ ਤੇਰੇ ਤੋਂ ਹੀ ਮੈਂ ਪੈਦਾ ਹੋਇਆ, ਮੈਂ ਤਾਂ ਹੈ ਹੀ ਨਹੀਂ ਕੁਛ, ਤੂੰ ਹੈ ਤਾਂ ਮੈਂ ਹਾਂ, ਤੇ ਤੂੰ ਹੀ ਨਹੀਂ ਤਾਂ ਮੈਂ ਕਿੱਥੋਂ ਹਾਂ, ਤੇ ਤੂੰ ਹੀ ਰਹਿ ਜਾ, ਤੂੰ ਤੂੰ ਕਰਤਾ, ਤੂੰ ਪਿਆ, ਤੂੰ ਹੀ ਰਹਿ ਗਿਆ। ਫਿਰ ਸੂਰਜ ਹੈ ਤਾਂ ਧੁੱਪ ਨਾਲੇ ਆ ਉਹਦੇ, ਉਹ ਅੱਡ ਹੈ ਕਿਤੇ ਉਹਦੇ। ਨਿਹਾਰ ਕਾਮ ਲਾਜਿਅੰ, ਨਿਹਾਰ ਕਾਮ ਇਹ ਮਨ ਲੱਜਾਵਾਨ ਹੁੰਦਾ ਉਦੋਂ, ਆਪਣੇ ਮੂਲ ਨੂੰ ਦੇਖ ਲੈਂਦਾ, ਆਪਣੇ ਮੂਲ ਦਾ ਦਰਸ਼ਨ ਕਰਕੇ ਹੀ ਇਹਦਾ ਹੰਕਾਰ ਉਤਰਦਾ, ਲੱਜੇ ਮਤਲਬ ਹੰਕਾਰ ਇਹਦਾ ਲੈ ਗਿਆ, ਹੰਕਾਰ ਜੀਰੋ ਤੇ ਆ ਗਿਆ, ਜੰਮ ਗਿਆ ਪਾਰਾ, ਜੰਮ ਗਿਆ ਉੱਥੇ ਆ ਕੇ, ਬਸ ਪਾਣੀ ਜੰਮ ਗਿਆ, ਪਾਣੀ ਹੁੰਦਾ ਨਾ ਪਾਣੀ ਜੰਮ ਗਿਆ, ਬਸ ਜਾਂ ਜੰਮ ਗਿਆ ਪਾਣੀ, ਫਿਰ ਚੱਲਣਾ ਬੰਦ ਹੋ ਗਿਆ, ਜਾਮ ਹੋ ਗਿਆ ਫਿਰ ਤੁਰਨਾ ਫਿਰਨਾ ਬੰਦ ਹੋ ਗਿਆ ਬੰਦਾ, ਜਾਂ ਹਵਾ ਘਰ ਹੋ ਗਿਆ ਗੁਰੂ ਹਵਾ ਘਰ, ਹਲਚਲ ਪਾਣੀ ਚ ਬੰਦ ਹੋ ਜਾਂਦੀ ਹੈ, ਫਿਰ ਛਲ ਨਹੀਂ ਆਉਂਦੀ ਪਾਣੀ ਚ, ਛਲਾਉਣ ਦੀ ਆਉਣ ਬੰਦ ਦੇ ਵਿੱਚ ਉਹ ਬੰਦ ਹੋ ਜਾਂਦਾ। ਅਲੋਕ ਲੋਕ ਸੋਭੀਅੰ, ਅਲੋਕ ਲੋਕ ਸੋਭੀਅੰ, ਕੌਣ ਭਲਾ ਰਾਜਾ ਤਾਂ ਅਲੋਕ ਲੋਕ ਚ ਰਹਿੰਦਾ ਸੁਭਾਇਮਾਨ, ਉਹ ਅਲੋਕ ਹੈ, ਲੋਕ ਤਿੰਨਾਂ ਲੋਕਾਂ ਤੋਂ ਪਰੇ ਜਿਹੜਾ ਲੋਕ ਹੈ ਉਹਨੂੰ ਅਲੋਕ ਕਹਿੰਦੇ ਨੇ, ਹੈ ਤਾਂ ਲੋਕ ਹੈ ਉਹ ਵੀ ਪਰ ਤਿੰਨਾਂ ਲੋਕਾਂ ਚ ਨਹੀਂ ਹੈ, ਤਾਂ ਕਰਕੇ ਉਹਦੇ ਨੂੰ ਅਲੋਕ ਹੈ, ਤਿੰਨ ਲੋਕ ਨੇ ਨਾ ਮਾਇਆ ਦੇ ਵਿੱਚ, ਤਿੰਨਾਂ ਲੋਕਾਂ ਤੋਂ ਪਰੇ ਦਾ ਜਿਹੜਾ ਲੋਕ ਹੈ ਉਹ ਅਲੋਕ ਹੈ, ਚੌਥਾ ਕਿਉਂ ਨਹੀਂ ਕਿਹਾ? ਚੌਥਾ ਤਾਂ ਨਹੀਂ ਕਿਹਾ ਇਹਨਾਂ ਵਰਗਾ ਨਹੀਂ ਹੈ, ਉਹ ਚੌਥਾ ਹੁੰਦਾ ਇਹਨਾਂ ਵਰਗਾ ਹੁੰਦਾ, ਉਹਦੀ ਕੈਟਾਗਰੀ ਦਾ ਇੱਕੋ ਹੀ ਲੋਕ ਹੈ, ਉਹ ਆਪਣੀ ਕਿਸਮ ਦਾ ਇੱਕੋ ਹੀ ਹੈ, ਇਹ ਤਿੰਨ ਲੋਕ ਉਹਦੇ ਵਿੱਚ ਪੈਦਾ ਹੋਏ ਹੋਏ ਨੇ, ਇਸ ਕਰਕੇ ਉਹਨੂੰ ਅਲੋਕ ਕਹਿ ਦਿੰਦੇ ਨੇ, ਇਹ ਪਰਲੋਕ ਕਹਿ ਦਿੰਦੇ ਨੇ,
ਪਰਲੋਕ ਦਾ ਵੀ ਅਰਥ ਇਹੀ ਹੈ ਤਿੰਨਾਂ ਲੋਕਾਂ ਤੋਂ ਪਰੇ। ਉਹ ਲੋਕ ਜਿਹੜਾ ਇਹਨਾਂ ਤਿੰਨਾਂ ਲੋਕਾਂ ਤੋਂ ਪਰੇ ਹੈ, ਅਲੋਕ ਵੀ ਕਹਿ ਦਿੰਦੇ ਨੇ, ਪਰਲੋਕ ਵੀ ਕਹਿ ਦਿੰਦੇ ਨੇ। ਅਲੋਕ ਲੋਕ ਸੋਭੀਆਂ, ਉਹ ਤਾਂ ਅਲੋਕ ਲੋਕ ਚ ਰਹਿੰਦਾ ਰਾਜਾ, ਤਾਂ ਇੱਥੇ ਆਉਂਦਾ ਹੀ ਨਹੀਂ, ਉਹ ਤਾਂ ਮਾਇਆ ਤੋਂ ਪਰੇ ਰਹਿੰਦਾ, ਉਹ ਤਾਂ ਹਿਰਦੇ ਚ ਰਹਿੰਦਾ। ਹਾਂ, ਬਲੋਕ ਲੋਕ ਲੋਭੀਆਂ, ਇਹ ਜਿਹੜੇ ਇਹ ਲੋਕ ਦੇ ਆਦਮੀ ਨੇ, ਇਸ ਲੋਕ ਦੇ ਆਦਮੀ ਨੇ, ਮਾਇਆ ਦੇ ਲੋਕ ਦੇ ਆਦਮੀ ਨੇ, ਇਹ ਜਦ ਦੇਖ ਲੈਂਦੇ ਨੇ ਉਹਨੂੰ ਬਲੋਕ ਸਮਝ ਲੈਂਦੇ ਨੇ ਨਾ, ਜਦ ਬਲੋਕ ਹੁੰਦਾ ਦੇਖਣਾ, ਬਲੋਕ ਲੋਕ ਲੋਭੀਆਂ, ਜਿਹੜੇ ਲੋਕ ਉਹਨੂੰ ਦੇਖ ਲੈਂਦੇ ਨੇ ਸਮਝ ਲੈਂਦੇ ਨੇ, ਉਹ ਲੁਭਾਏਮਾਨ ਹੁੰਦੇ ਨੇ, ਫਿਰ ਉਹਨਾਂ ਨੂੰ ਸੰਸਾਰ ਨੀ ਚੰਗਾ ਲੱਗਦਾ, ਫਿਰ ਉੱਧਰ ਹੀ ਉਹ ਬਸ ਉੱਧਰ ਹੀ ਸੁਰਤ ਰਹਿੰਦੀ ਹੈ ਫਿਰ ਉਹਨਾਂ ਦੀ, ਜਿਵੇਂ ਚਕੋਰ ਦੀ ਚੰਦ ਨਾਲ ਉਹਨੂੰ ਮੈਂ ਦੇਖਦੀ ਰਹਿੰਦੀ ਹੈ, ਬਸ ਉਹ ਫਿਰ ਇੱਧਰ ਮਾਇਆਵਤੀ ਨੀ ਝਾਕਦੇ, ਉਹਦੇ ਨਾਲ ਸ਼ਬਦ ਨਾਲ ਜੁੜੇ ਰਹਿੰਦੇ ਨੇ। ਬਿਲੋਕ ਲੋਕ ਲੋਭੀ ਲੁਭਾਏਮਾਨ ਹੁੰਦੇ ਨੇ, ਉਹਨਾਂ ਨੂੰ ਉਹਦਾ ਹੀ ਰਸ ਫਿਰ ਚੰਗਾ ਲੱਗਦਾ, ਸੰਸਾਰ ਦਾ ਰਸ ਨੀ ਚੰਗਾ ਲੱਗਦਾ, ਸੰਸਾਰ ਨੀ ਚੰਗਾ ਲੱਗਦਾ, ਉਹ ਤਾਂ ਲੁਭਾਏਮਾਨ ਹੋ ਜਾਂਦੇ ਨੇ, ਪ੍ਰਭਾਵਿਤ ਹੋ ਜਾਂਦੇ ਨੇ, ਲੋਭ ਉਸੇ ਦਾ ਰਹਿੰਦਾ ਅੰਦਰ। ਚਮਕ ਚੰਦਰ ਸੀਸੀਅੰ ਰਹਿਓ ਨਜਾਏ ਈਸੀਅੰ, ਉਹ ਸਿਰ ਦੇ ਉੱਤੇ ਕੀ ਹੈ ਉਹਦੇ, ਚਮਕ ਚੰਦਰ ਸੀਸੀਅੰ, ਸਿਰ ਦੇ ਉੱਤੇ ਚੰਦਰਮਾ ਚਮਕ ਰਿਹਾ, ਚੰਦਰਮਾ ਜਿਵੇਂ ਚੰਦਰਮਾ ਹੁੰਦਾ ਨਾ, ਇਹੋ ਜਿਹਾ ਉਹਦਾ ਚਿਹਰੇ ਦੇ ਉੱਤੇ ਪਰਿਵਾਰ ਹੈ, ਚਿਹਰਾ ਜਾਣੀ ਭਗਤ ਦਾ, ਜਿਵੇਂ ਗੁਰੂ ਨਾਨਕ ਦੇ ਚਿਹਰੇ ਦੇ ਉੱਤੇ, ਉਹ ਕਹਿੰਦੇ ਨੇ ਨਾ ਸਿੱਧ, ਤਾਂ ਹੀ ਕਹਿੰਦੇ ਨੇ ਇਹ ਜੋਤ ਕਿੱਥੋਂ ਪਾਈ ਹੈ, ਤਾਂ ਕਿਵੇਂ ਦੇ ਜੋਤ ਨਿਰੰਤਰ ਪਾਈ, ਕਿਵੇਂ ਦੇ ਆਸਾ ਮਨਸਾ ਕੱਖ ਖਾਈ, ਕਿਵੇਂ ਦੇ ਜੋਤ ਨਿਰੰਤਰ ਪਾਈ, ਆ ਜਿਹੜੀ ਨਿਰੰਤਰ ਤੇਰੇ ਜੋਤ ਸਾਨੂੰ ਦੀਦੀ ਹੈ ਆਲੇ ਦੁਆਲੇ ਸਿਰ ਦੇ ਲਗਾਤਾਰ, ਇਹ ਜਿਹੜਾ ਤੇਰੇ ਸਿਰ ਤੇ ਚੰਦਰਮਾ ਚਮਕਦਾ ਗੋਲ, ਮਨ ਚਮਕਦਾ ਨਾ ਅਸਲ ਚ ਉਹਦਾ, ਮਨ ਜੋ ਚਮਕਦਾ, ਮਨ ਦਾ ਅਨੁਵਾਦ ਸਿਰ ਤੇ ਹੈ, ਬੁੱਧ ਦਾ ਬੁੱਧੀ ਚਮਕ ਹੈ, ਕਿਵੇਂ ਦੀ ਜੋਤ ਨਿਰੰਤਰ ਪਾਈ, ਇਹ ਕਿੱਥੋਂ ਕਿਵੇਂ ਪਾ ਲਈ ਤੇ ਜੋਤ, ਇਹ ਕਿਵੇਂ ਦੇ ਆਸਾ ਮਨਸਾ ਖਾਈ, ਕਿਉਂਕਿ ਆਸਾ ਮਨਸਾ ਖਾ ਲਈ ਨਾ, ਮਨ ਨੇ ਆਪਣਾ ਆਪ ਖਾ ਲਿਆ ਨਾ, ਮਨ ਦੀਆਂ ਜਿਹੜੀਆਂ ਕਾਮਨਾਵਾਂ ਸੀ ਉਹ ਖਾਧੀਆਂ ਗਈਆਂ ਨਾ, ਮਨ ਕਾਮਨਾਵਾਂ ਖਾਧੀਆਂ ਗਈਆਂ, ਮਨ ਖਾਧਾ ਗਿਆ, ਮਨ ਦੀਆਂ ਇੱਛਾਵਾਂ ਖਾਧੀਆਂ ਗਈ, ਜੋ ਇੱਛਾਵਾਂ ਹੀ ਜੋਤ ਨੂੰ ਖਰਾਬ ਕਰਦੀਆਂ ਸੀ, ਇੱਛਾਵਾਂ ਜੋਤ ਖਾਂਦੀਆਂ ਨੇ, ਇੱਛਾਵਾਂ ਅਕਲ ਖਾਂਦੀਆਂ ਨੇ, ਇੱਛਾਵਾਂ ਅੰਦਰ ਦੀ ਰੋਸ਼ਨੀ ਖਾਂਦੀਆਂ ਨੇ। ਚਮਕ ਚੰਦਰ ਸੀਸੀਅੰ ਰਹਿਓ ਲਜਾਏ ਈਸੀਅੰ, ਉਹ ਜਿਹੜਾ ਸ਼ਿਵਜੀ ਦੇ ਮੱਥੇ ਤੇ ਚੰਦਰਮਾ ਚਮਕਦਾ ਸੀ ਉਹੀ ਲਾਇਆ ਹੋਇਆ ਸੀ, ਉਹ ਸਿੱਧ ਕਹਿੰਦੇ ਨੇ ਸਾਡੇ ਤਾਂ ਚੰਦਰਮਾ ਹੈ ਨੀ, ਇਹ ਜਾ ਚੰਦਰਮਾ ਕਹਿੰਦੇ ਸ਼ਿਵ ਦੇ ਮੱਥੇ ਤੇ ਚਮਕਦਾ, ਚੰਦਰਮਾ ਇਹਦੇ ਮੱਥੇ ਤੇ ਚਮਕਦਾ, ਲੋਕਾਂ ਨੇ ਜੋੜਿਆ ਹੋਇਆ ਸ਼ਿਵ ਨਾਲ, ਉਹ ਸ਼ਰਮਸ਼ਾਰ ਹੁੰਦੇ ਨੇ ਦੇਖ ਕੇ, ਰਹਿਓ ਲਜਾਏ ਈਸੀਅੰ, ਹਾਂ ਈਸੀਅੰ ਸ਼ਿਵ ਸਿੱਧ ਸ਼ਰਮਸ਼ਾਰ ਹੁੰਦੇ ਨੇ ਨਾਨਕ ਨੂੰ ਦੇਖ ਕੇ, ਸਿਰ ਤੇ ਚੰਦਰਮਾ, ਤਾਂ ਕਹਿਣਾ ਕਿਵੇਂ ਤੇ ਜੋਤ ਨਿਰੰਤਰ ਪਾਈ, ਜੋਤ ਉਹਨਾਂ ਨੂੰ ਦਿਖ ਰਹੀ ਹੈ ਚੰਦਰਮਾ, ਜਾਂ ਗੱਲਬਾਤ ਕਰਦੇ ਨੇ ਗਿਆਨ ਕਿਹਦੇ ਕੋਲ ਜ਼ਿਆਦਾ, ਗਿਆਨ ਦਾ ਹੀ ਮਤਲਬ ਚੰਦਰਮਾ, ਹੋਰ ਚੰਦਰਮਾ ਕੀ ਹੈ, ਜੋਤ ਗਿਆਨ ਦੀ ਹੋਈ ਹੈ, ਵੀ ਇਹ ਕਿੱਥੋਂ ਬੋਲਦਾ ਅਸੀਂ ਕਿੱਥੋਂ ਬੋਲਦੇ ਹਾਂ, ਤਾਂ ਪੁੱਛ ਰਹੇ ਨੇ ਵੀ ਇਹ ਜਿਹੜੀ ਨਿਰੰਤਰ ਲਗਾਤਾਰ ਜੋਤ ਹੈ ਇਹ ਕਿੱਥੋਂ ਪਾਈ ਹੈ, ਤਾਂ ਸ਼ਰਮ ਆਈ ਹੈ ਸਿੱਧਾਂ ਨੂੰ, ਤਾਂ ਅਸਲ ਚ ਸਿੱਧਾਂ ਦੀ ਗੁਰੂ ਨਾਨਕ ਦੀ ਗੱਲ ਕਰ ਰਹੇ ਨੇ, ਉਹ ਜਿਹੜੀ ਸਿੱਧ ਗੋਸ਼ਟ ਗੱਲ ਹੋਈ ਹੈ ਉਹ ਹੀ ਦੱਸ ਰਹੇ ਨੇ ਕਿਸੇ ਤਰੀਕੇ ਨਾਲ, ਇਹ ਬੁੱਝਣ ਵਾਲੀ ਗੱਲ ਆ, ਬੁੱਝਣ ਵਾਲਾ ਬੁੱਝ ਲੂਗਾ, ਈਸੀਅੰ ਹੋਰ ਕੌਣ, ਸ਼ਿਵਜੀ ਕਿੱਥੇ ਮਿਲਿਆ ਸੀ ਇਹਨਾਂ ਨੂੰ, ਕਿੱਥੇ ਮਿਲਿਆ ਸੀ ਸ਼ਿਵਜੀ, ਕਿਹੜੇ ਸ਼ਿਵਜੀ ਦੇਖਿਆ ਸੀ, ਕਿਹੜੇ ਸ਼ਿਵ ਦੀ ਗੱਲ ਕਰ ਰਹੇ ਨੇ ਈਸੀਅੰ, ਉਹ ਜਿਹੜੇ ਆਪਣੇ ਆਪ ਨੂੰ ਸ਼ਿਵ ਕਹਿੰਦੇ ਨੇ ਸਾਰੇ ਹੀ, ਇਹ ਸ਼ਿਵਜੀ ਦੇ ਭਗਤ ਜਿਹੜੇ ਜੋਗੀ ਸੀ, ਇਧਰ ਇਹ ਰਾਜਾ ਭਗਤ ਹੈ, ਕੋਈ ਹਰ ਸਮਾਨ ਨਹੀਂ ਰਾਜਾ, ਇੱਕ ਤਾਂ ਇਹ ਹਰ ਆਪੇ ਹੈ ਨਾ, ਗੁਰੂ ਨਾਨਕ ਗੁਰੂ ਅਰਜਨ ਪ੍ਰਤੱਖ ਹਰ, ਗੁਰੂ ਨਾਨਕ ਗੁਰੂ ਅਰਜਨ ਪ੍ਰਤੱਖ ਹਰ ਹੈ ਰਾਜਾ, ਪਰ ਉਹ ਮਾਇਆ ਤੋਂ ਪਰੇ ਬੈਠਾ, ਸਰੀਰ ਚ ਹੁੰਦਾ ਹੋਇਆ ਵੀ ਸਰੀਰ ਤੋਂ ਪਰੇ ਬੈਠਾ, ਹਿਰਦੇ ਚ ਬੈਠਾ,
ਉਹਦਾ ਤਾਂ ਸਿਰਫ ਰੋਸ਼ ਦੇਖੋ ਚੰਦਰਮਾ ਕਿੰਨੀ ਦੂਰ ਬੈਠਾ ਸਾਤੋਂ ਸੂਰਜ ਰੋਸ਼ਨੀ ਇੱਥੇ ਪੈਂਦੀ ਹੈ ਬੈਠਾ ਹਿਰਦੇ ਜਾਂ ਰੋਸ਼ਨੀ ਪੈਂਦੀ ਹੈ ਸਿਰ ਤੇ ਦੀਦੀ ਉਹਨਾਂ ਨੂੰ ਬਾਹਰ ਪੈਂਦੀ ਆਪਾ ਹੀ ਹੈ ਉਹਦੀ ਬਾਹਰ ਆਪ ਨਹੀਂ ਹੈ ਬਾਹਰ ਰੋਸ਼ਨੀ ਬਾਹਰ ਹੈ ਸੋਭ ਨਾਗ ਭੁਖਨੰ ਅਨੇਕ ਦੁਸ਼ਟ ਦੁਖਨੰ ਜਿਹੜਾ ਮਨ ਸੀ ਮਨ ਨਾਗ ਸੀ ਜਿਹੜਾ ਨਾਗ ਮਨ ਨੂੰ ਕਹਿੰਦੇ ਸੋਭ ਨਾਗ ਭੁਖਨੰ ਉਹਦਾ ਜਿਹੜਾ ਸੱਪ ਗਲ ਚ ਹੁੰਦਾ ਸ਼ਿਵਜੀ ਦੇ ਹੁੰਦਾ ਨਾ ਕਹਿੰਦੇ ਸ਼ਿਵ ਦੇ ਤਾਂ ਹੁੰਦਾ ਇਹੀ ਸ਼ਿਵ ਹੈ ਅਸਲ ਦੇ ਵਿੱਚ ਇਹ ਸ਼ਿਵ ਹੈ ਅਸਲੀ ਸ਼ਿਵ ਤਾਂ ਕੌਣ ਹੈ ਗੁਰੂ ਨਾਨਕ ਉਹ ਤਾਂ ਆਪਣੇ ਆਪ ਨੂੰ ਕਹਾਉਂਦੇ ਨੇ ਸ਼ਿਵ ਸ਼ਿਵ ਹੈ ਨੀ ਜਿਹਦੇ ਚੰਦਰਮਾ ਉਹ ਸ਼ਿਵ ਹੈ ਚੰਦਰਮਾ ਦਾ ਦੂਏ ਪਾਸੇ ਹੁਣ ਸੱਪ ਕਿਹਨੇ ਵਚ ਕੀਤਾ ਹੋਇਆ ਗਲ ਚ ਪਾਇਆ ਹੋਇਆ ਉਹ ਵੀ ਵਚ ਪਾਇਆ ਗਲ ਚ ਪਾਇਆ ਸੱਪ ਵਚ ਕਰਕੇ ਕੀ ਸੋਭ ਰਿਹਾ ਹੈ ਮਨ ਸੋਭ ਕਿਉਂ ਰਿਹਾ ਭੂਖਣ ਪਾਏ ਹੋਏ ਨੇ ਹੁਣ ਗੁਣ ਧਾਰਨ ਕਰ ਲਏ ਔਗਣਾ ਕਰਕੇ ਨੀ ਸੀ ਚੰਗਾ ਲੱਗਦਾ ਮਨ ਸੋਭ ਨਾਗ ਭੂਖਣ ਭੂਖਣਾ ਭੂਖਣ ਨੇ ਪਾਏ ਹੋਏ ਹੁਣ ਅੱਠੇ ਗੁਣ ਧਾਰਨ ਕੀਤੇ ਹੋਏ ਨੇ ਹੁਣ ਗੁਣਵੰਤਾ ਪਹਿਲਾਂ ਔਗਣ ਹਾਰਾ ਸੀ ਜਿੰਨਾ ਚਿਰ ਔਗਣ ਹਾਰਾ ਹੁੰਦਾ ਨਾ ਓਨਾ ਚਿਰ ਮਨ ਕਾਲਾ ਹੁੰਦਾ ਔਰ ਚੰਗਾ ਨੀ ਹੁੰਦਾ ਇਹਨੂੰ ਚੰਗਾ ਨੀ ਮੰਨਿਆ ਜਾਂਦਾ ਓਨਾ ਚਿਰ ਇਹ ਸੋਭਾ ਨੀ ਇਹਦੀ ਹੁੰਦੀ ਸੋਭਾ ਜਦ ਹੁੰਦੀ ਹੈ ਜਦ ਇਹ ਭੂਖਣ ਪੈਣ ਲੈਂਦਾ ਨਿਰਵੈਰ ਹੋ ਜਾਂਦਾ ਨਿਰਮੋਹ ਹੋ ਜਾਂਦਾ ਸਮਝਿਆ ਨੀ ਵੈਰ ਵਿਰੋਧ ਛੱਡ ਦਿੰਦਾ ਲੋਭ ਛੱਡ ਦਿੰਦਾ ਮੋਹ ਛੱਡ ਦਿੰਦਾ ਕ੍ਰੋਧ ਛੱਡ ਦਿੰਦਾ ਕਾਮਨਾਵਾਂ ਛੱਡ ਦਿੰਦਾ ਵੈਰ ਵਿਰੋਧ ਛੱਡ ਦਿੰਦਾ ਸਭ ਕੁਝ ਛੱਡ ਕੇ ਔਗਣ ਛੱਡ ਕੇ ਗੁਣਵੰਤਾ ਹੋ ਜਾਂਦਾ ਫਿਰ ਇਹ ਨਾਗ ਸੋਭਦਾ ਫਿਰ ਸੋਭਦਾ ਫਿਰ ਇਹ ਛਾਂ ਕਰਦਾ ਇਸੇ ਇਹ ਨਾਗ ਦੀ ਛਾਂ ਹੈ ਨਾਨਕ ਦੇ ਸਿਰ ਤੇ ਹੋਰ ਕੀ ਹੈ ਫਿਰ ਇਹ ਛਾਂ ਕਰਦਾ ਨਹੀਂ ਇਹ ਹੋਰ ਕੁਝ ਪੈਦਾ ਕਰਦਾ ਫਿਰ ਇਹ ਸ਼ਾਂਤੀ ਦਿੰਦਾ ਇਸ ਇਹ ਸੁਖਦਾਇਕ ਹੋ ਜਾਂਦਾ ਮਨ ਅਨੇਕ ਦੁਸ਼ਟ ਦੁੱਖ ਨੂੰ ਅਨੇਕ ਦੁਸ਼ਟ ਦੁੱਖ ਨੂੰ ਫਿਰ ਕੀ ਕਰਦਾ ਮਨ ਹੁਣ ਕੀ ਕੰਮ ਲੱਗਿਆ ਅਨੇਕ ਜਿਹੜੇ ਦੁਸ਼ਟ ਨੇ ਵਿਕਾਰ ਨੇ ਸੰਸਾਰ ਦੇ ਵਿੱਚ ਉਹਨਾਂ ਨੂੰ ਦੁੱਖ ਰੂਪ ਉਹਨਾਂ ਵਾਸਤੇ ਦੁੱਖ ਰੂਪ ਬਣਿਆ ਹੋਇਆ ਜੋ ਬੋਲਦਾ ਵਿਕਾਰਾਂ ਦੇ ਖਿਲਾਫ ਬੋਲਦਾ ਹੁਣ ਵਿਕਾਰਾਂ ਦੀ ਜੜ ਪੱਟਣ ਲੱਗਿਆ ਹੋਇਆ ਸੰਸਾਰ ਚੋਂ ਵਿਕਾਰ ਦੁਸ਼ਟ ਨੇ ਆਦਮੀ ਦੁਸ਼ਟ ਨਹੀਂ ਹੁੰਦਾ ਕੋਈ ਆਦਮੀ ਨੂੰ ਦੁਸ਼ਟ ਨਹੀਂ ਬਣਿਆ ਵਕਾਰ ਹੈ ਦੁਸ਼ਟ ਨੇ ਜੇ ਆਦਮੀ ਕੋਲ ਵਕਾਰ ਨੇ ਦੁਸ਼ਟ ਛੱਡ ਦਿੱਤੇ ਦੁਸ਼ਟਤਾ ਖਤਮ ਹੋ ਗਈ ਦੁਸ਼ਟਤਾ ਵਕਾਰਾਂ ਕਰਕੇ ਹੀ ਹੈ ਬੁਰਾਈ ਬੁਰਾ ਕਾਹਤੇ ਆਦਮੀ ਬੁਰਾਈ ਕਰਕੇ ਬੁਰਾਈ ਛੱਡ ਦੇਵੇ ਬੁਰਾ ਕਾਹਤ ਰਹਿ ਗਿਆ ਲੋਭ ਛੱਡਤਾ ਲੋਭੀ ਕਾਹਤ ਰਹਿ ਗਿਆ ਕ੍ਰੋਧ ਛੱਡਤਾ ਕ੍ਰੋਧੀ ਕਾਹਤ ਰਹਿ ਗਿਆ ਵਿਰੋਧ ਛੱਡਤਾ ਵਿਰੋਧੀ ਕਾਹਤ ਰਹਿ ਗਿਆ ਵਿਕਾਰਾਂ ਕਰਕੇ ਬੁਰਾ ਹੈ ਆਦਮੀ ਨਹੀਂ ਬੁਰਾ ਹੈ ਬੁਰਾ ਕੋਈ ਵੀ ਨਹੀਂ ਬੁਰੇ ਨੇ ਵਿਕਾਰ ਵਿਕਾਰ ਨੇ ਦੁਸ਼ਟ ਇਹਨਾਂ ਦੀ ਸੰਗਤ ਕਰਕੇ ਬੁਰਾ ਹੈ ਇਹੀ ਦੁਸ਼ਟ ਨੇ ਵਿਕਾਰ ਦੁਸ਼ਟ ਨੇ ਵਿਕਾਰ ਇਹਦੇ ਦੁਸ਼ਮਣ ਨੇ ਪਰ ਇਹਨਾਂ ਨੂੰ ਮਿੱਤਰ ਬਣਾਈ ਬੈਠਾ ਗੜ ਲਾਈ ਬੈਠਾ ਦੁਸ਼ਟਾਂ ਦਾ ਤਿਆਗ ਕਰ ਦੇਵੇ ਇਹ ਤਾਂ ਚੰਗਾ ਇਹਨਾਂ ਦੀ ਸੰਗਤ ਕਰਕੇ ਦੁਸ਼ਟ ਹੈ ਇਹਨਾਂ ਦੀ ਸੰਗਤ ਛੱਡੇ ਤੇ ਫਿਰ ਸ਼ਰੀਫ ਹੈ ਫਿਰ ਨੇਕ ਹੈ ਕਿਰਪਾਨ ਪਾਨ ਧਾਰੀਆਂ ਕਰੋੜ ਪਾਪ ਟਾਰੀਆਂ ਕਿਰਪਾਨ ਪਾਨ ਧਾਰੀਆਂ ਉਧਰ ਬੁੱਧੀ ਹੈ ਜਿਹੜੀ ਕਿਰਪਾਨ ਬੁੱਧੀ ਹੈ ਨਾ ਉਹਦੇ ਤੇ ਵੀ ਕਿਰਪਾ ਹੈ ਉਹਦੇ ਵੀ ਕਿਰਪਾ ਦੀ ਪਾਣ ਚੜ ਗਈ ਉਹਦੇ ਵੀ ਕਿਰਪਾ ਹੋਈ ਹੋਈ ਹੈ ਕਿਰਪਾਨ ਪਾਨ ਤਾਰੀਆਂ ਧਾਰੀਆਂ ਪਾਣ ਚੜ ਗਈ ਕਿਰਪਾ ਦੀ ਉਹਨੂੰ ਵੀ ਸੱਚ ਮਿਲ ਗਿਆ ਉਹਨੂੰ ਵੀ ਸੱਚ ਦੀ ਪਾਣ ਚੜ ਗਈ ਕਰੋੜ ਪਾਪ ਟਾਰੀਆਂ ਉਹ ਪਾਪਾਂ ਦੇ ਮਗਰ ਉਹ ਪਈ ਹੋਈ ਹੈ ਪਾਪਾਂ ਨੂੰ ਖੰਡਨ ਕਰਨ ਲੱਗੀ ਹੋਈ ਹੈ ਉਹ ਪਖੰਡਵਾਦ ਨੂੰ ਖੰਡਨ ਕਰਨ ਲੱਗੀ ਹੋਈ ਹੈ ਉਹ ਪਾਪ ਛੱਡ ਦੋ ਕਹਿ ਰਹੀ ਹੈ ਲੋਕਾਂ ਨੂੰ ਪਾਪ ਦੱਸ ਰਹੀ ਹੈ ਕੀ ਹੈ ਪਾਪ ਕੀ ਹੈ ਪਾਪ ਬੁਰਾ ਪਾਪੀ ਕੋ ਪਿਆਰਾ ਕਹਿੰਦੇ ਪਾਪ ਤਾਂ ਬੁਰਾ ਪਰ ਪਾਪੀ ਨੂੰ ਪਿਆਰਾ ਲੱਗਦਾ
ਪਾਪ ਨੂੰ ਕੋਈ ਨਹੀਂ ਕਹਿ ਰਿਹਾ ਚੰਗਾ ਹੁੰਦਾ, ਪਰ ਜਿਹੜਾ ਆਦਮੀ ਪਾਪੀ ਹੈ ਉਹ ਲੁਕੋ ਕੇ ਪਾਪ ਨੂੰ ਅੰਦਰ ਰੱਖਦਾ ਆਪਣੇ। ਪਾਪ ਹੈ ਪਾਪ ਪਸਰਿਆ ਪਾ ਸਾਰਾ, ਸਾਰਾ ਪਸਾਰਾ ਪਾਪਾਂ ਕਰਕੇ ਹੀ ਹੈ। ਪਾਪ ਨਾ ਹੋਵੇ ਪਸਾਰਾ ਰਹਿੰਦਾ ਹੀ ਨਹੀਂ। ਪਾਪ ਪੁੰਨ ਦੋਨੋਂ ਪਾਈ, ਦੋਹੋਂ ਮਿਲ ਕੇ ਸਿਸਟਮ ਪਾਈ। ਪਾਪ ਬਿਨਾਂ ਸਿਸਟੀ ਪੈਦਾ ਨਹੀਂ ਹੋ ਸਕਦੀ। ਪਾਪ ਕੀ ਹੈ? ਪਾਪ ਹੁਕਮ ਦਾ ਵਿਰੋਧ ਹੈ। ਹੁਕਮ ਦਾ ਵਿਰੋਧ ਕਰਨਾ ਛੱਡ ਦਿਓ, ਬੁੱਧੀ ਇਹ ਉਪਦੇਸ਼ ਕਰ ਰਹੀ ਹੈ। ਪਾਣੀ ਨੂੰ ਮਿੱਠਾ ਕਰਕੇ ਮੰਨੋ, ਇਹ ਉਪਦੇਸ਼ ਕਰ ਰਹੀ ਹੈ। ਜੇ ਹੁਕਮ ਦਾ ਵਿਰੋਧ ਛੱਡ ਦਈਏ, ਪਾਪ ਸਾਰੇ ਖਤਮ ਨੇ, ਆਪੇ ਖਤਮ ਨੇ। ਪਾਪ ਹੀ ਨਹੀਂ ਕੋਈ ਰਹਿੰਦਾ ਜੇ ਹੁਕਮ ਨੂੰ ਮਿੱਠਾ ਕਰਕੇ ਮੰਨੀਏ। ਗੁਰਮਤ ਕੀ ਉਪਦੇਸ਼ ਕਰਦੀ ਹੈ? ਪਾਣੀ ਨੂੰ ਮਿੱਠਾ ਕਰਕੇ ਮੰਨੋ, ਇਹੀ ਪਾਪ ਟਾਲਣੇ। ਸਾਰੇ ਪਾਪ ਟਲ ਜਾਣਗੇ ਸੰਸਾਰ ਦੇ, ਇੱਕੋ ਹੀ ਗੱਲ ਤੋਂ ਟਲ ਜਾਣਗੇ। ਪਾਣੀ ਨੂੰ ਮਿੱਠਾ ਕਰਕੇ ਮੰਨੋ, ਪਾਣੀ ਨੂੰ ਪਛਾਣੋ ਤੇ ਮਿੱਠਾ ਕਰਕੇ ਮੰਨੋ। ਹੁਕਮ ਨੂੰ ਬੁਝੋ, ਪਰਮ ਪਦ ਦੀ ਪ੍ਰਾਪਤੀ ਕਰੋ, ਬਸ ਉਹਨੂੰ ਮੰਨੋ। ਜਿਹਨੇ ਬੁੱਝ ਲਿਆ ਮੰਨੂ ਵੀ, ਮੰਨੇ ਬਿਨਾਂ ਬੁੱਝੇ ਨਹੀਂ ਹੁੰਦਾ, ਬੁੱਝੇ ਬਿਨਾਂ ਮੰਨੂ ਨਹੀਂ ਹੁੰਦਾ। ਇਹ ਦੋਵੇਂ ਇਕੱਠੇ ਹੀ ਨੇ। ਜੇ ਮੰਨੂਗਾ ਤਾਂ ਹੀ ਬੁੱਝੂਗਾ, ਜੇ ਬੁੱਝੂਗਾ ਤਾਂ ਹੀ ਮੰਨੂਗਾ। ਗਦਾ ਗ੍ਰਿਸ਼ਟ ਪਾਣੀਆਂ, ਗਦਾ ਗ੍ਰਿਸ਼ਟ ਪਾਣੀਆਂ, ਗਦਾ ਵੀ ਕੋਲ ਰੱਖੀ ਹੋਈ ਹੈ ਫੜ ਕੇ, ਗਰੀਬੀ ਵੀ ਹੱਥ ਚ ਹੈ, ਗਰੀਬੀ ਨਹੀਂ ਛੱਡਦਾ। ਗਦਾ ਗ੍ਰਿਸ਼ਟ ਪਾਣੀਆਂ, ਗ੍ਰਿਸ਼ਟ ਪਕੜ ਚ ਹੈ, ਪਕੜ ਕੇ ਰੱਖੀ ਹੋਈ ਹੈ ਪਾਣੀਆਂ, ਉਹ ਵੀ ਪਾਣ ਚੜੀ ਹੋਈ ਆ। ਗਦਾ ਹੁਣ ਪਤਾ ਕੀ ਹੈ? ਪਹਿਲਾਂ ਤਾਂ ਇਕੱਲਾ ਸੀ ਸੰਤੋਖ, ਸੰਤੋਖ ਗਦਾ ਹੀ ਹੈ ਅਸਲ ਚ, ਸੰਤੋਖ ਗਰੀਬੀ ਹੈ। ਹੁਣ ਹੋ ਗਿਆ ਸੱਤ ਸੰਤੋਖ, ਸੱਤ ਦੀ ਪਾਣ ਚੜ ਗਈ ਇਹਨੂੰ ਵੀ, ਸੰਤੋਖ ਵੀ ਟੁੱਟ ਜਾਂਦਾ ਸੱਤ ਦੀ ਪਾਣ ਤੇ। ਮੈਨੂੰ ਕੱਚਾ ਹੁੰਦਾ, ਤਲਵਾਰ ਨੂੰ ਵੀ ਪਾਣ ਚੜੀ ਹੈ, ਉਹਨੇ ਪੌੜ ਦਿੱਤੀ ਸੀ, ਉਹ ਕੀ ਦਿੱਤੀ ਸੀ? ਪਾਣੇ ਦਿੱਤੀ ਸੀ ਚੜ ਕੇ, ਉਹ ਪਾਣੇ ਆ ਉਹ। ਹਾਂਜੀ, ਕਮਾਨ ਬਾਣ ਤਾਣੀਆਂ, ਕਮਾਨ ਬਾਣ ਤਾਣੀਆਂ, ਬਾਣ ਹਿਰਦੇ ਦੇ ਵਿੱਚ, ਬਾਣ ਕਮਾਨ ਹਿਰਦੇ ਦੇ ਵਿੱਚ ਧਨਕ ਚੜਿਆ ਹੋਇਆ, ਉਥੋਂ ਕੀ ਆ ਰਹੇ ਨੇ? ਪਾਣੀ ਦੇ ਬਾਣ, ਕਮਾਨ ਬਾਣ ਤਾਣੀਆਂ, ਪਾਣੀ ਦੇ ਬਾਣ ਤਾਣੇ ਹੋਏ ਨੇ ਉੱਤੇ, ਜੋ ਬਚਨ ਨੇ ਨਿਕਲਦੇ ਹਿਰਦੇ ਚੋ, ਉਹੀ ਬਾਣ ਨਿਕਲਦੇ ਨੇ।